वाहिगुरु साहिब जी। धन धन रामदास गुर जिन सिरिया तिने सवारिया, पूरी होई करामात, आप सिरजन हारे तारिया। सिखी अतै संगति पार ब्रह्म कर नमस्कारिया, अटल अथाह अतोल तू, तेरा अंत ना परावरिया। जिने तू सेव्या पाओ कर, से तुद पार उतारिया। लभ लोभ काम क्रोध मोह मार कड़े तुद सब परवारिया। तन सो तेरा थान है, सच तेरा पैस कारिया। नानक तू लहना तू है, गुर अमर तू विचारिया। गुर डिठा ता मन साधारिया, नानक तू लहना तू है, गुर अमर तू विचारिया। गुर डिठा ता मन साधारिया, सुख टल गुर सेविया, कैन सुसहज सुभाए, दर्शन परसिया गुरु के, जन्म मरण दुख जाए। वै सिफत खसमी नूरे अरसों गुरसों, चटी तुद डिठे सचे पातशाह, मल जन्म जन्म दी तुद डिठे सचे पातशाह, मल जन्म जन्म दी कटी है। सतनाम श्री वाहिगुरु साहिब जीओ। राग नट नारायण महला चौथा, एक ओंकार सतनाम करता पुरख निरपहो निर्वैर, अकाल मूर्त अजूनी सै पंगुर प्रसाद। मेरे मन जप अहनस नाम हरे, कोट कोट दोख बोकिने सब पर हर पास तरे।
मेरे मन जप अहनस नाम हरे। वाहे गुरु जी का खालसा, वाहे गुरु जी की फतेह। जुगो जुग अटल चवर तख्त सिंघासन ते विराजमान साहिब गुरु ग्रंथ साहिब जियां दी पवित्र पावन हजूरी दा आनंद प्राप्त कर रही गुरु की संगत, सतगुरु अमृत वेले दी दात बख्शिश करदिया होया नितनेम अते कीर्तन दे नाल महाराज साहिब जी ने सानू निवाजिया है। इस वेले गुरबाणी दी विचार सरवण करन वास्ते गुरु दरबार अंदर आके पहुँचे हाँ। आओ मन दे ध्यान नूं टकाईए, भावना नाल सतगुरां दे अमृत बचन सरवण करिए, मिलके आखिए सतनाम श्री वाहिगुरु साहिब जी। सतनाम श्री वाहिगुरु साहिब जीओ। राग नट नारायण महला चौथा। साहिब गुरु अर्जन देव महाराज साहिब जी नट राग दी प्रारंभता करवा रहे हैं। इस तो पहला आपां रामकली राग जो है वो कल दे दीवान विच संपूर्ण होया है। रामकली राग गुरु ग्रंथ साहिब दे विच 18वां राग है। ये जो नट राग है इसका 19 नंबर स्थान है। अते इस राग नू गुरु अर्जन देव पातशाह जी गुरु ग्रंथ साहिब जियां दे विच भाई गुरदास जियां दे कोलों ये बाणी अपने पिता सतगुरु रामदास पातशाह दी लिखवा रहे ने। विद्वाना दा विचार है कि ये जो राग है इसनू गाउण दा दिन दा तीजा पैर है। 12 बजे तो लैके 3 बजे तक इस नट राग नू गाया जा सकता है। अते इस राग नू वर्खा दे रुत विच जदों बरसात हुंदी है सौन भादरों दे दिनां अंदर भी इस राग नू गाया जांदा है। सो ऐसा ये राग है। एक सुरताल समूह नाम दा ग्रंथ है। सुरताल समूह जिहदे विच रागां दा वर्णन कीता है उस ग्रंथ में इसनों मेघ राग जो राग है उसका पुत्र लिखा है। जिस राग नूं गाउण दे नाल मीह पैंदा है ना मेघ राग, उस राग का यह राग पुत्र लिखा है। सुरताल समूह नाम का ग्रंथ है, उहदे विच ऐसा जिक्र है। इस तरह गुरमुखो इसनों वर्खा रुत विच संध्या वेले गाया जाता है। तो इस राग नूं गाउन करन दे नाल खुशी पैदा हुंदी है, खुशी का माहौल पैदा करता है, मन नूं प्रसन्नता दिंदा है। ये ऐसा राग है। एक बुद्ध प्रकाश नाम का दर्पण है। बुद्ध प्रकाश दर्पण उस ग्रंथ नूं कहिंदे ने। उहदे विच भी इस नट राग नूं मेघ राग का पुत्र ही लिखिया है। अते गुरु ग्रंथ साहिब दे विच महाराज जीआं ने रागमाला बाणी लिखी है। रागमाला दे विच भी गुरु अर्जन देव पातशाह ने इसनूं मेघ राग दा पुत्र ही लिखिया है। खष्टम मेघ राग वै गावै पांचो संग बरंगन लावै बैरारी करनाटी धरी गवरी गावै आसा वरी। महाराज कहन लगे सोठ गुण मलारी धुनी पुन गावै आसा गुनगुनी उचै सुर सूहो पुनकीनी मेघ राग पांचो चीनी बैरा धार गज धार केदारा जबली धार नट ओ जल धारा। इत्थे नट पुत्र लिखिया महाराज गुरु अर्जन देव पातशाह जी ने रागमाला दे विच। मेघ राग दा ये पुत्र है। ये जो राग है वर्खा रुत विच इसनूं गाया जांदा है। इस राग नूं गायन करन दे नाल खुशी दा माहौल पैदा हुंदा। दिन दा तीजा पैर इस राग नूं गायन करन दा है। ऐसे राग दे अंदर साहिब गुरु रामदास महाराज साहिब जी शब्द बख्शिश करदे ने। गुरु ग्रंथ साहिब पातशाह दी बाणी 31 रागां विच है।
ਗੁਰੂ ਰਾਮਦਾਸ ਮਹਾਰਾਜ ਜੀਆਂ ਦੀ ਬਾਣੀ 30 ਰਾਗਾਂ ਵਿੱਚ ਹੈ। 30 ਰਾਗਾਂ ਵਿੱਚ ਗੁਰੂ ਰਾਮਦਾਸ ਪਾਤਸ਼ਾਹ ਦੇ ਸ਼ਬਦ ਨੇ ਅਤੇ ਪਾਤਸ਼ਾਹ ਜੀਆਂ ਦੇ ਸ਼ਬਦ 679 ਨੇ, 1 ਘੱਟ 80। 679 ਸ਼ਬਦ ਗੁਰੂ ਰਾਮਦਾਸ ਪਾਤਸ਼ਾਹ ਜੀਆਂ ਦੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਅੰਕਿਤ ਹੋਏ ਨੇ। ਐਸੇ ਗੁਰੂ ਰਾਮਦਾਸ ਮਹਾਰਾਜ ਸਾਹਿਬ ਜੀ ਇਸ ਰਾਗ ਨਟ ਨਰਾਇਣ ਦੇ ਦੁਆਰਾ ਗੁਰੂ ਰਾਮਦਾਸ ਪਾਤਸ਼ਾਹ ਇਹ ਪਵਿੱਤਰ ਉਪਦੇਸ਼ ਬਖਸ਼ਿਸ਼ ਕਰਦੇ ਫਰਮਾਉਂਦੇ ਹਨ। ਇੱਕ ਓਅੰਕਾਰ ਸਤਨਾਮ, ਇੱਕ ਓਅੰਕਾਰ, ਓਅੰਕਾਰ ਜੋ ਪਰਮਾਤਮਾ ਹੈ, ਜਾਤੀ ਵਿਜਾਤੀ ਸਵੈਗਤ ਭੇਦਾਂ ਤੋਂ ਰਹਿਤ ਹੈ। ਗੁਰਮੁਖੋ, ਜਿਵੇਂ ਮਨੁੱਖਾਂ ਦੇ ਵਿੱਚ ਜਾਤਾਂ ਹੁੰਦੀਆਂ ਨੇ, ਪਰਮਾਤਮਾ ਵਿੱਚ ਐਸੀ ਕੋਈ ਜਾਤ ਨਹੀਂ ਹੈ। ਜਿਵੇਂ ਮਨੁੱਖ ਅਤੇ ਪਸ਼ੂ ਦਾ ਫਰਕ ਹੁੰਦਾ ਹੈ, ਵੱਖਰੀ ਵੱਖਰੀ ਜੂਨ ਹੈ, ਪਰਮਾਤਮਾ ਦੇ ਵਿੱਚ ਇਹ ਕੋਈ ਭੇਦ ਫਰਕ ਨਹੀਂ ਹੈ। ਜਿਵੇਂ ਰੁੱਖ ਦੇ ਵਿੱਚ ਜੜ੍ਹਾਂ ਵੱਖਰੀਆਂ, ਤਣਾ ਵੱਖਰਾ ਅਤੇ ਟਾਹਣੀਆਂ, ਫੁੱਲ ਅਤੇ ਪੱਤੇ ਵੱਖਰੇ ਗਿਣੇ ਜਾਂਦੇ ਨੇ, ਪਰਮਾਤਮਾ ਦੇ ਵਿੱਚ ਇਹ ਵੀ ਕੋਈ ਭੇਦ ਫਰਕ ਨਹੀਂ ਹੈ। ਇਸ ਕਰਕੇ ਉਹਨੂੰ ਕਿਹਾ ਜਾਂਦਾ ਜਾਤੀ ਵਿਜਾਤੀ ਸਵੈਗਤ ਭੇਦ ਤੋਂ ਰਹਿਤ ਹੈ ਪਰਮਾਤਮਾ। ਅਤੇ ਇੱਕ ਓਅੰਕਾਰ, ਉਹ ਇਕੱਲਾ ਹੀ ਹੈ ਜਿਹੜਾ ਸਾਰਿਆਂ ਦੇ ਪ੍ਰਕਾਸ਼ ਕਰਦਾ ਪਿਆ, ਸਾਡੇ ਅੰਦਰ ਵੀ ਬੈਠਾ ਪ੍ਰਕਾਸ਼ ਰੂਪ ਹੋ ਰਿਹਾ, ਜੋਤ ਰੂਪ ਹਰ ਆਪ, ਸਭ ਮੈਂ ਜੋਤ, ਜੋਤ ਹੈ ਸੋਏ। ਪਸ਼ੂਆਂ ਦੇ ਅੰਦਰ ਵੀ ਉਸਦੀ ਜੋਤ ਕੰਮ ਕਰ ਰਹੀ ਹੈ, ਬਨਸਪਤੀ ਦੇ ਅੰਦਰ ਵੀ, ਫੁੱਲਾਂ ਦੇ ਅੰਦਰ ਵੀ ਉਹ ਬੈਠਾ ਹੋਇਆ, ਐਸਾ ਉਹ ਪ੍ਰਕਾਸ਼ ਕਰਨ ਵਾਲਾ ਜੋ ਹੈ। ਮਹਾਰਾਜ ਕਹਿੰਦੇ ਇੱਕ, ਉਹ ਇਕੱਲਾ ਹੀ ਹੈ ਭਾਈ, ਉਹਦੇ ਵਰਗਾ ਦੂਜਾ ਨਹੀਂ ਹੈ। ਸਤਨਾਮ, ਉਸਦਾ ਜਿਹੜਾ ਨਾਮ ਹੈ ਪਰਮੇਸ਼ਰ ਦਾ, ਉਹ ਸਦਾ ਹੈ, ਉਹਦਾ ਨਾਮ ਕਦੇ ਮਿਟਦਾ ਨਹੀਂ ਹੈ, ਕਦੇ ਜਾਂਦਾ ਨਹੀਂ ਹੈ। ਸਤਨਾਮ ਤੇਰਾ ਪਰਾ ਪੁਰਬਲਾ, ਤੇਰਾ ਸਤਨਾਮ ਸਦਾ ਰਹਿਣ ਵਾਲਾ ਹੈ, ਕਦੇ ਖਤਮ ਨਹੀਂ ਹੋਣ ਵਾਲਾ। ਮਨੁੱਖ ਦਾ ਨਾਮ ਮਨੁੱਖ ਦੇ ਨਾਲ ਹੀ ਮੁੱਕ ਜਾਂਦਾ, ਪਰਮਾਤਮਾ ਦਾ ਨਾਮ ਸਦਾ ਹੈ। ਇਹ ਦੁਨੀਆ ਰਵੇ ਭਾਵੇਂ ਨਾ ਰਵੇ, ਸ੍ਰਿਸ਼ਟੀ ਰਵੇ ਭਾਵੇਂ ਨਾ ਰਵੇ, ਪਰ ਉਹਦਾ ਨਾਮ ਸਦਾ ਰਹਿਣ ਵਾਲਾ ਹੈ। ਕਰਤਾ ਪੁਰਖ, ਉਹ ਪਰਮਾਤਮਾ ਕਰਤਾ ਕਹੀਏ ਦੁਨੀਆ ਬਣਾਉਂਦਾ ਹੈ, ਕੋਟ ਬ੍ਰਹਮੇ ਜਗ ਸਾਜਣ ਲਾਏ, ਐਸਾ ਉਹ ਸਮਰੱਥਾ ਰੱਖਦਾ ਹੈ। ਕਰੋੜਾਂ ਹੀ ਬ੍ਰਹਮੇ ਉਸਨੇ ਦੁਨੀਆ ਬਣਾਉਣ ਵਾਸਤੇ ਆਪਣੇ ਨੌਕਰ ਬਣਾ ਕੇ ਲਾਏ ਹੋਏ। ਸਾਰਿਆਂ ਨੂੰ ਕਰਤਾ ਕਹੀਏ ਕਰਨ ਵਾਲਾ ਹੈ, ਜਿਵੇਂ ਘੁਮਿਆਰ ਘੜਾ ਬਣਾਉਂਦਾ ਹੈ, ਸੁਨਿਆਰ ਸੋਨੇ ਦਾ ਗਹਿਣਾ ਬਣਾਉਂਦਾ ਹੈ, ਪਰ ਗਹਿਣਾ ਬਣਾਉਣ ਵਾਲਾ ਸੁਨਿਆਰਾ ਸੋਨੇ ਵਿੱਚ ਵੜ ਕੇ ਨਹੀਂ ਬੈਠਾ ਹੈ, ਘੁਮਿਆਰ ਬਣਾਉਣ ਵਾਲਾ ਘੜਾ ਵੀ ਉਹਦੇ ਵਿੱਚ, ਘੜੇ ਵਿੱਚ ਘੁਮਿਆਰ ਨਹੀਂ ਬੈਠਾ ਹੈ। ਪਰਮਾਤਮਾ ਸਰੀਰਾਂ ਰੂਪੀ ਗਹਿਣੇ ਬਣਾਉਂਦਾ, ਘੜੇ ਬਣਾਉਂਦਾ ਹੈ, ਪਰ ਇਹਨਾਂ ਸਾਰਿਆਂ ਦੇ ਵਿੱਚ ਆਪ ਸਵਾਇਮਾਨ ਹੋ ਰਿਹਾ ਹੈ, ਸਾਰਿਆਂ ਨੂੰ ਕਰਤਾ ਕਹੀਏ ਕਰਨ ਵਾਲਾ ਹੈ। ਅਤੇ ਪੁਰਖ, ਸੋ ਏਕਾ ਪੁਰਖ ਸਬਾਈ ਨਾਰ, ਉਹ ਇਕੱਲਾ ਹੀ ਪੁਰਖ ਸਰੂਪ ਹੈ। ਜਾਂ ਕਹਿ ਲਈਏ ਪੂੰ ਇਤਿਆਦਿਕ ਜਿਹੜੇ ਨਰਕਾਂ ਦੇ ਨਾਮ ਨੇ, ਕਈ ਨਰਕ ਨੇ, ਉਹਨਾਂ ਨਰਕਾਂ ਤੋਂ ਰੱਖਿਆ ਕਰਨ ਵਾਲਾ ਹੈ। ਨਿਰਭਉ, ਉਹ ਪਰਮਾਤਮਾ ਨਿਰਭਉ ਹੈ ਭਾਈ, ਉਹਨੂੰ ਡਰ ਨਹੀਂ ਹੈ ਕਿਸੇ ਦਾ। ਅਸੀਂ ਦੁਨੀਆਦਾਰੀ ਵਿੱਚ ਰਹਿੰਦੇ ਹਾਂ, ਸਾਨੂੰ ਡਰ ਹੈ, ਕਿਸੇ ਨਾ ਕਿਸੇ ਦਾ ਡਰ ਬਣਿਆ ਹੋਇਆ, ਮੌਤ ਦਾ ਡਰ ਸਾਰਿਆਂ ਨੂੰ ਹੀ ਬਣਿਆ ਹੋਇਆ। ਪਰਮਾਤਮਾ ਨਿਰਭਉ ਹੈ, ਨਿਰਖੌਫ ਹੈ, ਉਸਨੂੰ ਕਿਸੇ ਦਾ ਕੋਈ ਡਰ ਨਹੀਂ ਹੈ। ਨਿਰਵੈਰ, ਫਿਰ ਉਹ ਪਰਮਾਤਮਾ ਨਿਰਵੈਰ ਹੈ, ਉਹਦਾ ਵੈਰ ਵੀ ਕਿਸੇ ਨਾਲ ਨਹੀਂ ਹੈ। ਅਸੀਂ ਦੁਨੀਆਦਾਰੀ ਵਿੱਚ ਰਹਿੰਦਿਆਂ ਹੋਇਆਂ ਵੈਰ ਕਰਦੇ ਹਾਂ ਵੱਡੇ ਛੋਟੇ ਨਾਲ, ਪਸ਼ੂ ਪੰਛੀਆਂ ਦਾ ਵੀ ਵੈਰ ਹੁੰਦਾ, ਪਰਮਾਤਮਾ ਨਿਰਵੈਰ ਹੈ, ਉਹਦਾ ਕਿਸੇ ਨਾਲ ਕੋਈ ਝਗੜਾ ਨਹੀਂ, ਕੋਈ ਵੈਰ ਨਹੀਂ ਹੈ। ਅਕਾਲ ਮੂਰਤ, ਉਸਦੀ ਜਿਹੜੀ ਮੂਰਤੀ ਹੈ ਸਰੂਪ, ਉਹ ਅਕਾਲ ਹੈ, ਸਮੇਂ ਵਿੱਚ ਨਹੀਂ ਹੈ। ਸਾਡਾ ਜਨਮ ਇੱਕ ਸਮੇਂ ਵਿੱਚ ਹੋਇਆ ਹੈ ਅਤੇ ਮੌਤ ਵੀ ਇੱਕ ਸਮੇਂ ਦੁਆਰਾ ਹੋ ਜਾਣੀ ਹੈ, ਅਸੀਂ ਸਮੇਂ ਦੇ ਵਿੱਚ ਬੱਧੇ ਹੋਏ ਹਾਂ। ਪਰਮਾਤਮਾ ਇੱਕ ਇਹੋ ਜਿਹਾ ਹੈ ਜਿਹੜਾ ਅਕਾਲ ਹੈ, ਜਿਹਦੇ ਉੱਪਰ ਸਮਾਂ ਲਾਗੂ ਨਹੀਂ ਹੁੰਦਾ ਹੈ, ਸਮੇਂ ਤੋਂ ਪਰੇ ਹੈ, ਐਸੀ ਉਸਦੀ ਮੂਰਤੀ ਹੈ। ਅਜੂਨੀ ਸੈਭੰ, ਉਹ ਪਰਮਾਤਮਾ ਅਜੂਨੀ ਹੈ, ਅਸੀਂ ਜਨਮਾਂ ਵਿੱਚ ਆਏ ਹਾਂ, ਪਿੱਛੇ ਪਤਾ ਨਹੀਂ ਕਿੰਨੇ ਜਨਮਾਂ ਵਿੱਚ ਹੋਵਾਂਗੇ, ਅੱਗੇ ਕੋਈ ਪਤਾ ਨਹੀਂ ਹੈ ਸਾਡੇ ਕਿਸ ਤਰ੍ਹਾਂ ਦੇ ਕਰਮ ਅਸੀਂ ਕਰਦੇ ਪਏ। ਪਰਮਾਤਮਾ ਅਜੂਨੀ ਹੈ, ਕਿਸੇ ਜਨਮ ਵਿੱਚ ਨਹੀਂ ਆਉਂਦਾ ਹੈ। ਅਤੇ ਇਸੇ ਤਰ੍ਹਾਂ ਸੈਭੰ, ਸੈਭੰਗ ਤੋਂ ਭਾਵ ਹੈ ਸੁਤੇ ਸਿੱਧ ਪ੍ਰਕਾਸ਼, ਆਪਣੇ ਆਪ ਤੋਂ ਹੀ, ਆਪਣੇ ਆਪ ਤੋਂ ਹੀ ਉਹ ਪ੍ਰਕਾਸ਼ ਹੋ ਰਿਹਾ ਹੈ, ਉਹਨੂੰ ਕਿਸੇ ਦਾ ਪ੍ਰਕਾਸ਼ ਲੈਣ ਦੀ ਲੋੜ ਨਹੀਂ ਹੈ।
ऐसा वो परमात्मा है। गुरु प्रसाद ऐसे परमात्मा की प्राप्ति करनी चाहुंदा गुरु क्या सिखा ते फिर गुरु प्रसाद गुरु की कृपा प्राप्त कर। प्रसाद कहिए कृपा, प्रसाद कह दिए बख्शिश। गुरु तिरते त्रुट पवे तिरते बख्शिश करे, ऐसी गुरु की सेवा कर, ऐसा बचन कर कमाई कर कि गुरु तिरते प्रसन्न हो जावे, कि गुरु की प्रसन्नता नाल वो परमात्मा प्राप्त हो जाता है। मेरे मन जप एनस नाम हरे। सतगुरु पातशाह महाराज जी उत्तम भगते ने, गुरमुखो तीन तरह का भगता विद्वाना ने ग्रंथा विच लिखिया है। एक भगता वो है जिहड़ा दूजिया नू कहिंदा है कि फलाना सिया तेरे वास्ते आ काम है इस तरह करिया कर, दूजे नू सलाह देनी। उनू सब तो थले वाला बतका बक्ता मन्या, उत्तम मध्यम ते कनिष्ठ, उनू कनिष्ठ मन्या, सब तो थले वाली स्टेज जिहड़ी है। दूजिया नू उपदेश दिंदा पर आप उहदे ते नहीं चलदा है। दूजा भगता गुरमुखो है मध्यम, मध्यम वो हुंदा कि भाई तुसी भी ये काम करो ते मैं भी ये काम करा, आपां रल के करिए, तुहाडे विच भी ये घाट है ते मेरे विच भी ये घाट है, आपां रल के ये घाट दूर पूरी कर लईए, दूर कर लईए, दूजिया नू नाल लै के आप भी वह काम करना। उन्हूं मध्यम आख्या जांदा ते उत्तम उन्हूं कहा जांदा जिहड़ा किसी नू कुछ ना कवे, अपने मन नू ही प्रेरे, वह मना तू ये गलत किया है, तैनू ये नहीं सी करना चाहिए, जा तैनू आ शुभ काम करना चाहिए है। जिहड़ा अपने मन नू प्रेरे उसनू उत्तम भगता कहा जाता है। गुरु रामदास पातशाह महाराज जी उत्तम भगत ने, कहन लगे मेरे मन ऐ मेरे आ मना ऐह निस दिने रात परमात्मा दे नाम नू जप, जो परमात्मा हरी सारिया नू हरे भरे करन वाला है उदे नाम नू दिने रात जपया कर। ये मन नू संबोधन कर दे पै, मेरे मन जप एनस नाम हरे, ऐ मेरे आ मना ऐह निस तो भाव है दिने रात, जो सारिया नू हरे भरे करन वाला परमेशर है उदे नाम नू जप। दिन रातियां रद हो प्यारो निमख न कीजै ढीला। सानू ये लगता है भी साड़ी उम्रा बड़ी लम्मी है, बड़ी लम्मी नहीं है, साड़ी उम्रा बड़ी थोड़ी है। हम आदमी हाँ एक दमी, भावें असी कई साल की सोच के बैठे हाँ अगले पंजा सालां विच ये करांगे, अगले दसा सालां विच ये करांगे, सानू लगता है भी जीवन बड़ा लम्मा है, पर महाराज कहिंदे बड़ा लम्मा नहीं, बिल्कुल थोड़ा ही है। ये तो एक साह दी जिंदगी है, पता नहीं अगला साह आना है कि नहीं आना है। इस करके भाई उहदे नाम नू जपना कर। कोट कोट दोख बहु किन्ने सब पर हर पास धरे। सतगुरु पातशाह कहन लगे बहुत जीवां दे नाल मिलके, बहुत लोकां नाल मिलके तू करोड़ां ही करोड़ां पाप कीते ने, पता नहीं किन्ने कु कीते ने। हम अवगुण भरे एक गुण नाही, जेता समुंद सागर नीर भरिया तेते, साडे अवगुणा दी गिनती कोई नहीं है। हमरी गणत ना गणिया काई, महाराज गिनती लैके बैठ जाइए ना ते साडी गिनती नहीं मुकनी है। कापियां पेन खत्म हो जाणगे पर साडे पाप नहीं मुकने, इन्ने कीते हुए। पातशाह कहन लगे कोट कोट दुख, दुख नाम पाप दा, महाराज करोड़ा करोड़ा पाप कीते ते किवें कीते, करोड़ा करोड़ा लोकां नाल मिलके कीते। ऐस मनुखा जन्म दे विच पता नहीं किन्नियां नाल मिलके किन्ने कु पाप कीते ते पिछले जन्मां विच मिलके होरां नाल मिलके पाप कीते, करोड़ां दी संगत कीती है ते करोड़ां ही पाप कीते जिन्हां दी गिनती कोई नहीं है। कोट कोट दुख बहु किन्ने, करोड़ा करोड़ा लोकां नाल मिलके करोड़ा करोड़ा ही पाप कीते, महाराज गिनती कोई नहीं हो सकती है, ऐसी साड़ी हालत है। सब पर हर पास तरे, पर जदों नाम जपांगे ना तो गुरु की करेगा सारे पापां नू पर हर नाश कर देवेगा। पास तरे, पास तो भाव हुंदा लांबे, परे कर देवेगा, सारे पाप ही खत्म हो जाणगे।
ਇਹ ਨਾਮ ਦੀ ਸਮਰੱਥਾ ਹੈ। ਤਾਂ ਹੀ ਮਹਾਰਾਜ ਨੇ ਆਖਿਆ ਕਿਨਕਾ ਏਕ ਜਿਸ ਜੀਵ ਸਾਵੈ ਤਾਂ ਕੀ ਮਹਿਮਾ, ਐਸੀ ਨਾਮ ਦੀ ਵਡਿਆਈ ਹੈ। ਕਰੋੜਾਂ ਜਨਮਾਂ ਦੇ ਕਰੋੜਾਂ ਪਾਪ ਨੇ ਗਿਣਤੀ ਤੋਂ ਪਰੇ, ਪਰ ਜਿਨ੍ਹਾਂ ਨੇ ਨਾਮ ਜਪਿਆ ਗੁਰੂ ਕਿਰਪਾ ਦੇ ਨਾਲ ਕਰੋੜਾਂ ਪਾਪ ਮਹਾਰਾਜ ਜੀ ਨਾਸ ਕਰ ਦਿੰਦੇ, ਪਰੇ ਕਰ ਦਿੰਦੇ, ਲਾਂਭੇ ਕਰਕੇ ਰੱਖ ਦਿੰਦੇ, ਉਹਨਾਂ ਪਾਪਾਂ ਦੇ ਫਲਾਂ ਦੇ ਵਿੱਚ ਨਹੀਂ ਪੈਣ ਦਿੰਦੇ, ਐਸੀ ਕਿਰਪਾ ਕਰਦੇ ਹਨ। ਹਰ ਹਰ ਨਾਮ ਜਪੈ ਆਰਾਧੇ। ਸਤਿਗੁਰੂ ਪਾਤਸ਼ਾਹ ਕਹਿਣ ਲੱਗੇ ਭਾਈ ਜਿਨ੍ਹਾਂ ਨੇ ਹਰੀ ਦੇ ਨਾਮ ਨੂੰ ਜਪਿਆ ਹੈ ਅਤੇ ਮਨ ਕਰਕੇ ਜਿਨ੍ਹਾਂ ਨੇ ਉਸ ਦੇ ਨਾਮ ਨੂੰ ਅਰਾਧਿਆ ਹੈ, ਸੇਵਕ ਭਾਏ ਖਰੇ, ਉਹ ਜਿਹੜੇ ਨੇ ਸੇਵਕੀ ਭਾਵ ਧਾਰ ਕੇ ਖਰੇ ਕਹੀਏ ਚੰਗੇ ਨੇ, ਉਹ ਚੰਗੇ ਨੇ ਜਿਨ੍ਹਾਂ ਨੇ ਸੇਵਕੀ ਭਾਵ ਧਾਰਿਆ ਹੈ, ਸੇਵਕ ਪੁਣਾ ਜਿਨ੍ਹਾਂ ਨੇ ਧਾਰਿਆ ਹੈ, ਜਿਨ੍ਹਾਂ ਨੇ ਆਪਣੇ ਆਪ ਨੂੰ ਸੇਵਕ ਮੰਨਿਆ ਹੈ। ਗੁਰਮੁਖੋ, ਸੇਵਕ ਬਣਨ ਵਾਸਤੇ ਕੋਈ ਤਿਆਰ ਨਹੀਂ ਹੈ। ਹਰੇਕ ਚਾਹੁੰਦਾ ਵੀ ਮੈਂ ਮੁਖੀ ਬਣਾ, ਸ਼੍ਰੋਮਣੀ ਬਣਾ, ਮੈਂ ਹੁਕਮ ਚਲਾਵਾਂ ਪਰ ਆਪ ਕੁਝ ਨਾ ਕਰਾਂ। ਸੇਵਕ ਬਣਨਾ ਬੜਾ ਔਖਾ ਹੈ। ਇਹ ਸੇਵਕ ਤਾਂ ਨਵਾਬ ਕਪੂਰ ਸਿੰਘ ਹੀ ਬਣ ਸਕਿਆ ਹੈ, ਜਿਹਨੇ ਆਖਿਆ ਵੀ ਮੈਂ ਨਵਾਬ ਤਾਈ ਤਾਂ ਲੈ ਲਵਾਂਗਾ ਪਰ ਮੈਂ ਸੇਵਾ ਨਹੀਂ ਛੱਡਣੀ ਹੈ। ਅਤੇ ਦੂਸਰੇ ਪਾਸੇ ਗੁਰਮੁਖੋ, ਸਾਨੂੰ ਸੰਸਾਰ ਵਿੱਚ ਨਿੱਕਾ ਜਿਹਾ ਪਦਾਰਥ ਮਿਲੇ ਨਾ, ਸਾਡੇ ਕੋਲੋਂ ਨਿਤਨੇਮ ਵੀ ਛੁੱਟ ਜਾਂਦਾ, ਗੁਰੂ ਘਰ ਵੀ ਛੁੱਟ ਜਾਂਦਾ, ਕਥਾ ਕੀਰਤਨ ਵੀ ਛੁੱਟ ਜਾਂਦਾ ਉਸੇ ਵੇਲੇ, ਅਤੇ ਧੌਣ ਦੇ ਵਿੱਚ ਸਰੀਆ ਲੱਗ ਜਾਂਦਾ ਹੈ, ਫਿਰ ਕਿਸੇ ਅੱਗੇ ਝੁਕਦੀ ਨਹੀਂ ਹੈ, ਉੱਚੀ ਹੋ ਜਾਂਦੀ ਹੈ। ਹੋਰ ਜਿੰਨੀ ਕੁ ਕਮਾਈ ਕੀਤੀ ਨਾ ਪਿਛਲੇ ਜਨਮਾਂ ਵਿੱਚ, ਪਿਛਲੇ ਕਈ ਸਾਲਾਂ ਵਿੱਚ, ਉਹ ਸਾਰੀ ਕਮਾਈ ਫਿਰ ਨਾਸ ਹੋਣ ਲੱਗ ਪੈਂਦੀ ਹੈ, ਐਸੀ ਹਾਲਤ ਬਣ ਜਾਂਦੀ ਹੈ, ਕਮਾਈ ਸਾਰੀ ਰੁੜਨ ਲੱਗ ਪਈ ਹੈ, ਹੰਕਾਰ ਆ ਗਿਆ ਮਨ ਵਿੱਚ। ਬਚਨ ਕਰਦੇ ਪਏ ਪਾਤਸ਼ਾਹ ਕਹਿਣ ਲੱਗੇ ਭਾਈ ਹਰ ਹਰ ਨਾਮ ਜਪੇ ਅਰਾਧੇ, ਸੇਵਕ ਭਾਏ ਖਰੇ, ਜਿਨ੍ਹਾਂ ਨੇ ਸੇਵਕੀ ਭਾਵ ਧਾਰਿਆ, ਨਿਮਰਤਾ ਵਾਲਾ, ਪਿਆਰ ਵਾਲਾ, ਸੇਵਾਦਾਰਾਂ ਵਾਲਾ, ਐਸੇ ਜਿਹੜੇ ਖਰੇ ਚੰਗੇ ਹਨ, ਉਹਨਾਂ ਨੇ ਹਰੀ ਹਰ ਪਰਮੇਸ਼ਰ ਦੇ ਨਾਮ ਨੂੰ ਜਪਿਆ ਹੈ। ਕਿਲਬਿਖ ਦੋਖ ਗਏ ਸਭ ਨੀਕਰ, ਕਿਲਬਿਖ ਕਹੀਏ ਬੱਜਰ ਪਾਪ, ਬ੍ਰਾਹਮਣ ਕਾਲੀ ਘਾਤ ਕੰਜਕਾ ਅਣਚਾਰੀ ਕਾ ਧਾਨ, ਇਹ ਚਾਰ ਬੱਜਰ ਪਾਪ ਗ੍ਰੰਥਾਂ ਵਿੱਚ ਲਿਖੇ ਨੇ। ਬ੍ਰਹਮ ਗਿਆਨੀ ਮਹਾਂਪੁਰਖ ਦੀ ਹੱਤਿਆ ਕਰਨੀ ਇਹ ਬੱਜਰ ਪਾਪ ਹੈ, ਇਹਦੀ ਮਾਫ਼ੀ ਨਹੀਂ ਹੈ। ਬ੍ਰਾਹਮਣ ਕਾਲੀ ਘਾਤ ਕੰਜਕਾ, ਗਊ ਦੀ ਹੱਤਿਆ ਕਰਨੀ ਇਹ ਵੀ ਬੱਜਰ ਪਾਪ ਹੈ। ਅਤੇ ਕੰਜਕਾ ਕਹਿੰਦੇ ਜੰਮ ਦੀ ਲੜਕੀ ਨੂੰ ਮਾਰ ਦੇਣਾ, ਜਿਵੇਂ ਮਹਾਰਾਜਾ ਰਣਜੀਤ ਸਿੰਘ ਦੀ ਮਾਤਾ ਨੂੰ ਜਦੋਂ ਜਨਮ ਦੇ ਜਦੋਂ ਬੱਚੀ ਦੇ ਰੂਪ ਦੇ ਵਿੱਚ ਲੜਕੀ ਪੈਦਾ ਹੋਈ ਨਾ, ਅਤੇ ਮਹਾਰਾਜੇ ਦੀ ਨਾਨੀ ਨੇ ਆਪਣੀ ਧੀ ਨੂੰ ਇੱਕ ਘੜੇ ਵਿੱਚ ਪਾ ਕੇ ਅਤੇ ਮਿੱਟੀ ਵਿੱਚ ਦੱਬ ਦਿੱਤਾ ਸੀ, ਇਹ ਦਾਜ ਲੈਣ ਆਈ ਹੈ, ਇਹ ਖੈਰ ਲੈਣ ਆਈ ਹੈ। ਅਤੇ ਉਸ ਵੇਲੇ ਸਮੇਂ ਦੇ ਮਹਾਤਮਾ ਨੂੰ ਪਤਾ ਲੱਗਾ ਅਤੇ ਉਹ ਜਾ ਕੇ ਉਹਨਾਂ ਨੇ ਘੜਾ ਬਾਹਰ ਕਢਵਾਇਆ ਸੀ, ਕਹਿ ਕੇ ਕਹਿਣ ਲੱਗੇ ਇਹਦੇ ਤੋਂ ਸ਼ੇਰੇ ਪੰਜਾਬ ਪੈਦਾ ਹੋਣਾ ਹੈ ਜਿਹਨੇ ਸਿੱਖ ਰਾਜ ਕਾਇਮ ਕਰਨਾ ਹੈ। ਇਸ ਤਰ੍ਹਾਂ ਫਿਰ ਉਸ ਘੜੇ ਵਿੱਚ ਉਸ ਲੜਕੀ ਨੂੰ ਕੱਢਿਆ ਜਿਹੜੀ ਗੁਜਰਾਂ ਵਾਲੇ ਮਹਾਂ ਸਿੰਘ ਦੇ ਨਾਲ ਵਿਆਹੀ ਗਈ ਅਤੇ ਰਣਜੀਤ ਸਿੰਘ ਦੀ ਮਾਤਾ ਬਣੀ ਹੈ। ਲੜਕੀ ਦੀ ਹੱਤਿਆ ਕਰਨੀ ਇਸ ਨੂੰ ਬੱਜਰ ਪਾਪ ਲਿਖਿਆ ਹੈ, ਤੀਜਾ ਬੱਜਰ ਪਾਪ ਹੈ। ਅਤੇ ਚੌਥਾ ਹੈ ਅਣਚਾਰੀ ਕਾ ਧਾਨ, ਅਣਚਾਰੀ ਜਿਹਦਾ ਕੋਈ ਚੰਗਾ ਜੀਵਨ ਨਾ ਹੋਵੇ, ਜਿਹੜਾ ਆਪਣਾ ਤਨ ਵੇਚ ਕੇ ਪੈਸਾ ਕਮਾਉਂਦਾ ਹੋਵੇ, ਜਿਵੇਂ ਵੇਸਵਾ ਹੈ, ਤਨ ਵੇਚਦੀ ਹੈ ਫਿਰ ਪੈਸਾ ਕਮਾਉਂਦੀ ਹੈ, ਉਹਦੇ ਘਰ ਦਾ ਭੋਜਨ ਖਾ ਲੈਣਾ, ਇਹ ਚਾਰ ਬੱਜਰ ਕੁਰੈਤਾਂ ਵੱਡੀਆਂ ਮੰਨੀਆਂ ਨੇ, ਇਹਨਾਂ ਨੂੰ ਕਿਲਬਿਖ ਪਾਪ ਲਿਖਿਆ ਗੁਰੂ ਗ੍ਰੰਥ ਸਾਹਿਬ ਦੇ ਅੰਦਰ। ਪਾਤਸ਼ਾਹ ਕਹਿਣ ਲੱਗੇ ਬਚਨ ਆ ਕਿਲਬਿਖ ਦੋਖ ਗਏ ਸਭ ਨੀਕਰ, ਜਿਨ੍ਹਾਂ ਨੇ ਨਾਮ ਜਪਿਆ ਉਹਨਾਂ ਦੇ ਕਿਲਬਿਖ ਕਹੀਏ ਬੱਜਰ ਪਾਪ ਵੀ ਨਾਸ ਹੋ ਜਾਂਦੇ, ਐਸੀ ਨਾਮ ਦੀ ਮਹਿਮਾ ਹੈ। ਜਿਉਂ ਪਾਣੀ ਮੈਲ ਹਰੇ, ਮਹਾਰਾਜ ਉਦਾਹਰਣ ਦਿੰਦੇ, ਗੁਰੂ ਰਾਮਦਾਸ ਪਾਤਸ਼ਾਹ ਕਹਿੰਦੇ ਜਿਵੇਂ ਪਾਣੀ ਨਾਲ ਇਸ਼ਨਾਨ ਕਰੀਏ ਨਾ, ਜਾਂ ਕੱਪੜਾ ਧੋਈਏ, ਮੂਤ ਪਲੀਤੀ ਕੱਪੜ ਹੋਏ ਦੇ ਸਾਬੂਨ, ਭਰੀਏ ਮਤ ਪਾਪਾਂ ਕਹਿ ਸੰਗ ਉਹ ਧੋਪੈ, ਜਿਵੇਂ ਪਾਣੀ ਨਾਲ ਕੱਪੜਾ ਧੋ ਕੇ ਸਾਫ਼ ਹੁੰਦਾ ਜਾਂ ਸਰੀਰ ਦੀ ਮੈਲ ਸਾਫ਼ ਹੁੰਦੀ ਹੈ, ਇਸ ਤਰ੍ਹਾਂ ਪਰਮਾਤਮਾ ਦਾ ਨਾਮ ਹੈ, ਜਿਨ੍ਹਾਂ ਨੇ ਨਾਮ ਰੂਪੀ ਜਲ ਨਾਲ ਇਸ਼ਨਾਨ ਕੀਤਾ
ਉਹਨਾਂ ਦੇ ਸਾਰੇ ਪਾਪ ਦੂਰ ਹੋ ਜਾਂਦੇ ਹਨ। ਖਿਨ ਖਿਨ ਨਰ ਨਰਾਇਣ ਗਾਵੇ, ਜਿਹੜੇ ਲੋਕ ਖਿਨ ਖਿਨ ਸਮੇਂ ਵਿੱਚ ਅੱਖ ਨੂੰ ਖੁੱਲ੍ਹਣਾ ਅਤੇ ਬੰਦ ਕਰਨਾ, ਇੰਨੇ ਇੰਨੇ ਸਮੇਂ ਵਿੱਚ ਨਰਾਇਣ ਪਰਮੇਸ਼ਰ ਦੇ ਨਾਮ ਨੂੰ ਜਪਦੇ, ਅਤੇ ਇਸੇ ਤਰ੍ਹਾਂ ਖਿਨ ਖਿਨ ਨਰ ਨਰਾਇਣ ਗਾਵੇ, ਗਾਉਣਾ ਹੁੰਦਾ ਰਾਗ ਦੇ ਨਾਲ, ਰਾਗ ਵਿੱਚ ਪਾ ਪਾ ਕੇ ਪਰਮੇਸ਼ਰ ਦੇ ਨਾਮ ਨੂੰ ਜਿਹੜੇ ਲੋਕ ਗਾਉਂਦੇ ਨੇ ਜਪਦੇ ਹਨ। ਮੁਖ ਬੋਲ ਹੈ ਨਰ ਨਰ ਹਰੇ, ਅਤੇ ਮੁਖੋਂ ਬੋਲਦੇ ਨੇ, ਜੋ ਸਾਰਿਆਂ ਮਨੁੱਖਾਂ ਨੂੰ ਹਰੇ ਭਰੇ ਕਰਨ ਵਾਲਾ ਪਰਮੇਸ਼ਰ ਹੈ, ਉਹਦੇ ਨਾਮ ਨੂੰ ਬੋਲਦੇ ਨੇ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਇਸ ਤਰ੍ਹਾਂ ਜਿਹੜੇ ਗੁਰਮੁਖ ਜਪਦੇ ਹਨ। ਪੰਚ ਦੋਖ ਅਸਾਧ ਨਗਰ ਮੈਂ, ਸਤਿਗੁਰੂ ਪਾਤਸ਼ਾਹ ਕਹਿਣ ਲੱਗੇ ਇਹ ਜਿਹੜੇ ਪੰਜ ਦੋਸ਼ ਨੇ ਨਾ, ਕਾਮ ਕ੍ਰੋਧ ਲੋਭ ਮੋਹ ਅਤੇ ਹੰਕਾਰ, ਇਹਨਾਂ ਪੰਜਾਂ ਵਿਕਾਰਾਂ ਨੂੰ ਉਹਨਾਂ ਨੇ ਆਪਣੇ ਸਰੀਰ ਰੂਪੀ ਨਗਰ ਵਿੱਚੋਂ ਸੋਧ ਲਿਆ। ਜਿਵੇਂ ਆਪਾਂ ਪਿੰਡ ਦੀ ਸਫਾਈ ਕਰਦੇ ਹਾਂ ਨਾ, ਸਫਾਈ ਮੁਹਿੰਮ ਸ਼ੁਰੂ ਹੋ ਜਾਂਦੀ ਹੈ ਕਿ ਸਾਰੇ ਜਣੇ ਝਾੜੂ ਫੜੋ, ਕਹੀਆਂ ਫੜੋ, ਪਿੰਡ ਸਾਫ਼ ਕਰਕੇ ਆਉਣਾ ਹੈ। ਫਿਰ ਗਲੀਆਂ ਵੀ ਸਾਫ਼ ਹੋ ਜਾਂਦੀਆਂ, ਨਾਲੀਆਂ ਵੀ ਸਾਫ਼ ਹੋ ਜਾਂਦੀਆਂ। ਇਸੇ ਤਰ੍ਹਾਂ ਇਹ ਸਾਡਾ ਸਰੀਰ ਵੀ ਗੁਰਮੁਖੋਂ ਨਗਰ ਹੀ ਹੈ, ਪਰ ਜਿਨ੍ਹਾਂ ਗੁਰਮੁਖਾਂ ਦੀ ਅਵਸਥਾ ਬਣੀ ਹੈ ਉਹ ਆਪਣੇ ਸਰੀਰ ਰੂਪੀ ਨਗਰ ਨੂੰ ਵੀ ਫਿਰ ਸਾਫ਼ ਕਰਦੇ, ਵਿਕਾਰਾਂ ਦੀ ਮੈਲ ਨੂੰ ਕੱਟ ਕੇ ਪਰੇ ਕਰ ਦਿੰਦੇ ਹਨ। ਇੱਕ ਖਿਨ ਪਲ ਦੂਰ ਕਰੇ, ਇੱਕ ਖਿਨ ਪਲ ਦੇ ਵਿੱਚ ਹੀ ਵਿਕਾਰਾਂ ਨੂੰ ਮਾਰ ਕੇ ਪਰੇ ਦੂਰ ਕਰ ਦਿੰਦੇ। ਇਸ ਤੋਂ ਪਹਿਲੀ ਪੰਕਤੀ ਵਿੱਚ ਬਖਸ਼ਿਸ਼ ਕਰਦੇ ਹਨ। ਖਿਨ ਖਿਨ ਨਰ ਨਰਾਇਣ ਗਾਵਾ, ਜਿਨ੍ਹਾਂ ਲੋਕਾਂ ਨੇ ਪਰਮੇਸ਼ਰ ਦੇ ਨਰ ਨਰਾਇਣ ਅਵਤਾਰ ਧਾਰਿਆ ਹੈ, ਉਸ ਦੇ ਜਸ ਨੂੰ ਜਿਨ੍ਹਾਂ ਨੇ ਗਾਇਆ ਹੈ, ਨਰ ਨਾਰਾਇਣ ਨਾਮ ਦਾ ਇੱਕ ਅਵਤਾਰ ਹੋਇਆ ਪਰਮਾਤਮਾ ਦਾ, ਉਹਦੇ ਜਸ ਨੂੰ ਜਿਨ੍ਹਾਂ ਗੁਰਮੁਖਾਂ ਨੇ ਖਿਨ ਖਿਨ ਕਾਲ ਸਮੇਂ ਵਿੱਚ ਗਾਇਆ ਹੈ। ਮੁਖ ਬੋਲ ਹੈ ਨਰ ਨਰ ਹਰੇ, ਅਤੇ ਇਸੇ ਤਰ੍ਹਾਂ ਜਿਨ੍ਹਾਂ ਗੁਰਮੁਖਾਂ ਨੇ ਨਰ ਹਰੇ, ਨਰਸਿੰਘ ਵੀ ਅਵਤਾਰ ਧਾਰਿਆ ਪਰਮਾਤਮਾ ਨੇ ਹਰਨਾਕਸ਼ ਨੂੰ ਮਾਰਨ ਵਾਸਤੇ, ਜਿਨ੍ਹਾਂ ਨੇ ਉਸ ਨਰਸਿੰਘ ਅਵਤਾਰ ਨੂੰ ਧਾਰਿਆ ਹੈ, ਜਿਨ੍ਹਾਂ ਮਨੁੱਖਾਂ ਨੇ ਉਹਦਾ ਜਸ ਕੀਤਾ ਹੈ, ਕਹਿਣ ਲੱਗੇ ਉਹ ਗੁਰਮੁਖ ਮੂੰਹ ਦੇ ਨਾਲ ਉਸ ਪਰਮਾਤਮਾ ਦੀ ਸਿਫਤ ਕਰਦੇ ਹਨ। ਪੰਚ ਦੋਖ ਅਸਾਧ ਨਗਰ ਮੈਂ, ਐਸੇ ਜਿਹੜੇ ਪੰਜ ਵਿਕਾਰ ਨੇ ਕਾਮ ਕ੍ਰੋਧ ਲੋਭ ਮੋਹ ਹੰਕਾਰ, ਨਹੀਂ ਸਾਧੇ ਜਾਣ ਵਾਲੇ ਗੁਰਮੁਖਾਂ ਨੇ ਸਾਧ ਦਿੱਤੇ ਹਨ। ਇੱਕ ਖਿਨ ਪਲ ਦੂਰ ਕਰੇ, ਇੱਕ ਖਿਨ ਦੇ ਵਿੱਚ ਹੀ ਗੁਰਮੁਖਾਂ ਨੇ ਐਸੇ ਵਿਕਾਰ ਜਿਹੜੇ ਦੂਰ ਕਰ ਦਿੱਤੇ, ਪਰੇ ਕਰ ਦਿੱਤੇ ਹਨ। ਵਡਭਾਗੀ ਹਰ ਨਾਮ ਧਿਆਵੇ, ਗੁਰੂ ਰਾਮਦਾਸ ਪਾਤਸ਼ਾਹ ਕਹਿੰਦੇ ਭਾਗਾਂ ਵਾਲਿਓ, ਭਾਗਾਂ ਵਾਲੇ ਹੀ ਨਾਮ ਜਪਦੇ ਨੇ। ਸੰਗਤ ਵਿੱਚ ਆ ਕੇ ਬੈਠੇ ਹੋ, ਇਹ ਸੰਗਤ ਵਿੱਚ ਭਾਗਾਂ ਵਾਲੇ ਆ ਕੇ ਬੈਠਦੇ। ਵੱਡ ਭਾਗੀ ਹਰ ਸੰਗਤ ਪਾਵੇ, ਪਾਤਸ਼ਾਹ ਕਹਿਣ ਲੱਗੇ ਵੱਡ ਭਾਗੀ ਹਰ ਨਾਮ 'ਤੇ ਆਵੇ। ਗੁਰੂ ਰਾਮਦਾਸ ਪਾਤਸ਼ਾਹ ਕਹਿੰਦੇ ਭਾਗਾਂ ਵਾਲੇ ਹੋ, ਸੰਗਤ ਵਿੱਚ ਬੈਠ ਕੇ ਵੱਡੇ ਭਾਗਾਂ ਵਾਲੇ ਹੀ ਨਾਮ 'ਤੇ ਆਉਂਦੇ ਹਨ। ਹਰ ਕੇ ਭਗਤ ਹਰੇ, ਕਹਿਣ ਲੱਗੇ ਉਹ ਜਿਹੜੇ ਹਰੀ ਦੇ ਭਗਤ ਨੇ, ਨਾਮ ਜਪ ਕੇ ਸ਼ੁਭ ਗੁਣਾਂ ਦੇ ਨਾਲ ਹਰੇ ਭਰੇ ਹੋ ਗਏ, ਜਾਂ ਹਰੇ ਦਾ ਅਰਥ ਕਰਦੇ ਨੇ ਆਨੰਦ, ਨਾਮ ਜਪਣ ਵਾਲੇ ਨਾਮ ਜਪ ਜਪ ਕੇ ਆਨੰਦਿਤ ਹੋ ਗਏ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ ਆਨੰਦ, ਆਨੰਦ ਸਭ ਕੋ ਕਹਿ ਆਨੰਦ ਗੁਰੂ ਤੇ ਜਾਣੇ, ਐਸੀ ਦਾਤ ਨੂੰ ਪਹੁੰਚੇ ਹਨ। ਤਿੰਨਕੀ ਸੰਗਤ ਦੇਹੇ ਪ੍ਰਭ ਜਾਂਚੋ, ਸਤਿਗੁਰੂ ਪਾਤਸ਼ਾਹ ਜੀ ਐਸੇ ਗੁਰਮੁਖਾਂ ਦੀ ਸੰਗਤ ਦਿਓ, ਮੈਂ ਆਪ ਜੀ ਦੇ ਕੋਲੋਂ ਜਿਹੜੇ ਨਾਮ ਜਪਦੇ ਵਡਭਾਗੀ ਗੁਰਮੁਖ ਸੰਗਤ ਵਿੱਚ ਆਉਂਦੇ ਪਾਤਸ਼ਾਹ, ਉਹਨਾਂ ਦੀ ਸੰਗਤ ਜਾਂਚੋ ਕਹੀਏ ਮੰਗਦਾ ਹਾਂ, ਕਿਰਪਾ ਕਰਕੇ ਐਸੇ ਸਾਧੂਆਂ ਦੀ ਸੰਗਤ ਦੇਣਾ ਕਰੋ। ਮੈਂ ਮੂੜ ਮੁਗਧ ਨਿਸਤਰੇ, ਸਤਿਗੁਰੂ ਪਾਤਸ਼ਾਹ ਜੀ ਮੈਂ ਮੂੜ ਕਹੀਏ ਮੂਰਖ ਹਾਂ, ਅਤੇ ਮੁਗਧ ਉਸ ਤੋਂ ਵੀ ਵੱਡਾ ਮੂਰਖ ਹਾਂ, ਵੀ ਮੂਰਖਾਂ ਦਾ ਵੀ ਸਰਦਾਰ ਹੀ ਹਾਂ, ਮੂਰਖ ਵੀ ਥੱਲੇ ਹੀ ਮੇਰੇ ਕੰਮ ਕਰਦੇ, ਮੈਂ ਏਡਾ ਵੱਡਾ ਮੂਰਖ ਹਾਂ। ਮੂਰਖ ਮੁਗਧ ਮੂਰਖਾਂ ਦਾ ਵੀ ਵੱਡਾ ਮੂਰਖ, ਜਿਹਨੂੰ ਮਹਾਂ ਮੂਰਖ ਕਿਹਾ ਜਾਂਦਾ ਹੈ। ਸਤਿਗੁਰੂ ਮੈਂ ਵੱਡਾ ਮਾਂ ਮੂਰਖ ਹਾਂ, ਮੇਰੇ 'ਤੇ ਕਿਰਪਾ ਕਰੋ, ਮੈਂ ਤੁਹਾਡੇ ਤੋਂ ਨਾਮ ਦੀ ਦਾਤ ਮੰਗਦਾ ਹਾਂ, ਨਾਮ ਦੇਵੋਗੇ ਮੇਰੇ ਵਰਗੇ ਮੂਰਖਾਂ ਦਾ ਸੰਸਾਰ ਤੋਂ ਤਰਨਾ ਹੋ ਜਾਵੇਗਾ, ਮੈਂ ਵੀ ਤਰ ਜਾਵਾਂਗਾ ਦੁਨੀਆ ਤੋਂ। ਮੈਂ ਹਾਂ ਭਾਰੀ ਵੱਡਾ ਮੂਰਖ, ਜਾਂ ਕਹਿ ਲਈਏ ਮਾਂ ਮੂਰਖ ਹਾਂ, ਸੋ ਮੈਨੂੰ ਨਾਮ ਦੀ ਦਾਤ ਦਿਓ, ਮੈਂ ਵੀ ਸੰਸਾਰ ਤੋਂ ਤਰ ਜਾਣਾ ਕਰਾਂ। ਕਿਰਪਾ ਕਿਰਪਾ ਧਾਰ ਜਗ ਜੀਵਨ, ਇਹ ਜਗਤ ਨੂੰ ਜੀਵਨ ਦੇਣ ਵਾਲੇ ਪਰਮਾਤਮਾ ਕਿਰਪਾ ਕਰ, ਕਿਰਪਾ ਕਰ,
ਸਾਡੇ ਤੇ ਕਿਰਪਾ ਕਰਨੀ ਕਰੋ। ਰੱਖ ਲਿਓ ਸਰਨ ਪਰੇ, ਸਤਿਗੁਰੂ ਤੁਹਾਡੀ ਸ਼ਰਨ ਵਿੱਚ ਆ ਕੇ ਪਏ ਹਾਂ, ਸਾਨੂੰ ਰੱਖ ਲਓ। ਰਾਖੋ ਰਾਖੋ ਕਿਰਪਾ ਧਾਰ, ਤੇਰੀ ਸ਼ਰਨ ਤੇਰਾ ਮਹਾਰਾਜ, ਤੁਹਾਡੀ ਸ਼ਰਨ ਵਿੱਚ ਪੈ ਸਾਨੂੰ ਰੱਖ ਲੈਣਾ ਕਰੋ। ਨਾਨਕ ਜਨ ਤੁਮਰੀ ਸ਼ਰਨ ਆਈ। ਸਤਿਗੁਰੂ ਪਾਤਸ਼ਾਹ ਗੁਰੂ ਰਾਮਦਾਸ ਮਹਾਰਾਜ ਕਹਿੰਦੇ ਆਪ ਜੀ ਦੀ ਸ਼ਰਨ ਵਿੱਚ ਐ ਪਰਮਾਤਮਾ ਅਸੀਂ ਪ੍ਰਾਪਤ ਹੋਏ ਹਾਂ। ਹਰ ਰੱਖੋ ਲਾਜ ਹਰੇ, ਸਤਿਗੁਰੂ ਕਿਰਪਾ ਕਰੋ ਸਾਡੀ ਲਾਜ ਰੱਖ ਲਓ। ਸਾਰੀ ਦੁਨੀਆਂ ਨੂੰ ਹਰੇ ਭਰੇ ਕਰਨ ਵਾਲੇ ਪਰਮੇਸ਼ਰ, ਸਾਡੀ ਲਾਜ ਰੱਖੋ, ਸਾਡੇ ਤੇ ਕਿਰਪਾ ਕਰੋ। ਨਟ ਮਹੱਲਾ ਚੌਥਾ, ਰਾਮ ਜਪ ਜਨ ਰਾਮੇ ਨਾਮ ਰਲੇ। ਸਤਿਗੁਰੂ ਪਾਤਸ਼ਾਹ ਕਹਿਣ ਲੱਗੇ ਗੁਰਮੁਖ ਜਾਣ ਜਿਹੜੇ ਨੇ ਰਾਮ ਦੇ ਨਾਮ ਨੂੰ ਜਪ ਕੇ ਰਾਮ ਦੇ ਨਾਲ ਹੀ ਰਲ ਗਏ। ਹਰ ਹਰ ਜਨ ਦੋਈ ਏਕ ਹੈ, ਸੂਰਜ ਕਿਰਨ ਮਿਲੇ ਜਲ ਕਾ ਜਲ ਹੂਆ, ਰਾਮ ਜੋਤੀ ਜੋਤ ਰਲੀ ਸੰਪੂਰਨ ਥੀਆ, ਬ੍ਰਹਮ ਗਿਆਨੀ ਆਪ ਪਰਮੇਸ਼ਰ। ਇਹ ਗੁਰਬਾਣੀ ਦੇ ਮਹਾਂਵਾਕ ਨੇ। ਪਾਤਸ਼ਾਹ ਕਹਿਣ ਲੱਗੇ ਜਿਨ੍ਹਾਂ ਨੇ ਹਰੀਹਰ ਪਰਮੇਸ਼ਰ ਦੇ ਨਾਮ ਨੂੰ ਜਪਿਆ ਹੈ, ਗੁਰਮੁਖ ਜਨ ਰਾਮ ਨਾਮ ਦੇ ਜਾਪ ਨੂੰ ਕਰਕੇ ਉਸ ਰਾਮ ਦੇ ਨਾਲ ਹੀ ਮਿਲ ਗਏ, ਉਹਦਾ ਰੂਪ ਹੀ ਹੋ ਜਾਂਦੇ ਹਨ। ਰਾਮ ਨਾਮ ਜਪਿਓ ਗੁਰ ਬਚਨੀ, ਜਿਨ੍ਹਾਂ ਨੇ ਗੁਰੂ ਬਚਨਾਂ ਦੁਆਰਾ ਜਪਿਆ। ਕਿਵੇਂ ਹੈ? ਗੁਰੂ ਪਾਤਸ਼ਾਹ ਨੇ ਬਚਨ ਕੀਤੇ, ਸਿੱਖਾ ਨਾਮ ਜਪਿਆ ਕਰ ਤੇਰਾ ਭਲਾ ਹੋਵੇਗਾ। ਗੁਰੂ ਦਾ ਬਚਨ ਮੰਨ ਕੇ ਜਿਨ੍ਹਾਂ ਨੇ ਨਾਮ ਜਪਿਆ ਹੈ, ਹਰ ਧਾਰੀ ਹਰ ਕਿਰਪਲੇ, ਉਹਨਾਂ ਦੇ ਉੱਪਰ ਹਰੀ ਹਰ ਪਰਮੇਸ਼ਰ ਨੇ ਬੜੀ ਭਾਰੀ ਕਿਰਪਲੇ ਕਹੀਏ ਕਿਰਪਾ ਕੀਤੀ ਹੈ, ਕਿਉਂਕਿ ਉਹਦੀ ਕਿਰਪਾ ਬਿਨਾਂ ਨਾਮ ਨਹੀਂ ਜਪਿਆ ਜਾਂਦਾ ਹੈ। ਜਿਨ੍ਹਾਂ ਦੇ ਉੱਪਰ ਪਰਮੇਸ਼ਰ ਕਿਰਪਾ ਕਰਦਾ, ਉਹਨਾਂ ਨੇ ਕਿਰਪਾ ਪ੍ਰਾਪਤ ਕਰਨ ਵਾਲੇ ਗੁਰਮੁਖਾਂ ਨੇ ਉਹਦੇ ਨਾਮ ਨੂੰ ਜਪਿਆ ਹੈ। ਰਹਾਉ ਹਰ ਹਰ ਅਗਮ ਗੋਚਰ ਸੁਆਮੀ, ਉਹ ਜੋ ਪਰਮਾਤਮਾ ਹੈ ਉਹ ਮਨ ਕਰਕੇ ਅਗਮ ਹੈ, ਮਨ ਦੀ ਪਹੁੰਚ ਨਹੀਂ ਹੈ। ਅਸੀਂ ਇੱਥੇ ਬੈਠੇ ਹਾਂ, ਸਾਡਾ ਮਨ ਇੱਕ ਸਕਿੰਟ ਤੋਂ ਪਹਿਲਾਂ ਦੇਸ਼ ਵਿਦੇਸ਼ ਪਹੁੰਚ ਜਾਏਗਾ, ਸਾਡੇ ਰਿਸ਼ਤੇਦਾਰਾਂ ਮਿੱਤਰਾਂ ਦੇ ਕੋਲ ਸਾਡਾ ਖਿਆਲ ਪਹੁੰਚ ਜਾਣਾ ਹੈ, ਪਰ ਇਹ ਮਨ ਪਰਮਾਤਮਾ ਤੱਕ ਫਿਰ ਵੀ ਪਹੁੰਚ ਨਹੀਂ ਰੱਖਦਾ। ਇਸ ਕਰਕੇ ਪਰਮਾਤਮਾ ਨੂੰ ਅਗਮ ਕਿਹਾ ਹੈ। ਅਗੋਚਰ ਜਿਹੜਾ ਇੰਦਰੀਆਂ ਦੀ ਪਕੜ ਵਿੱਚ ਨਹੀਂ ਆਉਂਦਾ ਹੈ, ਰੱਬ ਨੂੰ ਆਪਾਂ ਜਫਾ ਨਹੀਂ ਪਾ ਸਕਦੇ, ਬੰਨ ਕੇ ਨਹੀਂ ਰੱਖ ਸਕਦੇ, ਐਸਾ ਉਹ ਪਰਮਾਤਮਾ ਹੈ। ਪਾਤਸ਼ਾਹ ਕਹਿਣ ਲੱਗੇ ਹਰ ਹਰ ਅਗਮ ਅਗੋਚਰ ਸੁਆਮੀ, ਉਹ ਜੋ ਸੁਆਮੀ ਮਾਲਕ ਹੈ ਉਹ ਅਗਮ ਹੈ, ਮਨ ਦੀ ਗਮਤਾ ਤੋਂ ਪਰੇ, ਅਗੋਚਰ ਕਹੀਏ ਇੰਦਰੀਆਂ ਦੀ ਪਕੜ ਤੋਂ ਪਰੇ, ਐਸਾ ਉਹ ਸਮਰੱਥ ਹੈ। ਜਨ ਜਪ ਮਿਲ ਸਲ ਸਲੇ, ਸਤਿਗੁਰੂ ਪਾਤਸ਼ਾਹ ਕਹਿਣ ਲੱਗੇ ਭਾਈ ਗੁਰਮੁਖਾ ਉਹਦੇ ਨਾਮ ਨੂੰ ਜਪ, ਉਹਦੇ ਨਾਮ ਨੂੰ ਜਪੇਗਾ ਤੂੰ ਇਸ ਤਰ੍ਹਾਂ ਮਿਲ ਜਾਵੇਂਗਾ ਸਲਲ ਸਲੇ, ਜਿਵੇਂ ਪਾਣੀ ਨਾਲ ਪਾਣੀ ਮਿਲ ਜਾਂਦਾ ਹੈ। ਪਾਣੀ ਵਿੱਚ ਨਮਕ ਪਾ ਦਈਏ ਤਾਂ ਫਿਰ ਵੀ ਉਹ ਵੱਖਰਾ ਕੀਤਾ ਜਾ ਸਕਦਾ, ਮਿੱਠਾ ਪਾ ਦਈਏ ਤਾਂ ਵੀ ਵੱਖਰਾ ਕੀਤਾ ਜਾ ਸਕਦਾ ਹੈ, ਪਰ ਪਾਣੀ ਵਿੱਚੋਂ ਪਾਣੀ ਵੱਖਰਾ ਨਹੀਂ ਕੀਤਾ ਜਾ ਸਕਦਾ, ਸੜ ਜਾਵੇਗਾ, ਪਾਣੀ ਵਿੱਚੋਂ ਪਾਣੀ ਵੱਖਰਾ ਨਹੀਂ ਹੁੰਦਾ। ਮਹਾਰਾਜ ਕਹਿੰਦੇ ਨਾਮ ਜਪੇਗਾ ਪਰਮਾਤਮਾ ਦੇ ਨਾਲ ਇਸ ਤਰ੍ਹਾਂ ਮਿਲ ਜਾਵੇਗਾ ਜਿਵੇਂ ਪਾਣੀ ਨਾਲ ਪਾਣੀ ਮਿਲ ਜਾਂਦਾ ਹੈ, ਵੱਖਰਾ ਨਹੀਂ ਕੀਤਾ ਜਾ ਸਕਦਾ ਹੈ, ਉਹਦਾ ਰੂਪ ਹੀ ਹੋ ਜਾਏਗਾ। ਇਸ ਤਰ੍ਹਾਂ ਨਾਮ ਜਪਿਆ ਕਰ। ਹਰ ਕੇ ਸੰਤ ਮਿਲ ਰਾਮ ਰਸ ਪਾਇਆ, ਜਿਹੜੇ ਹਰੀ ਦੇ ਸੰਤ ਨੇ ਗੁਰਮੁਖ, ਉਹਨਾਂ ਨੇ ਨਾਮ ਜਪ ਕੇ ਪਰਮਾਤਮਾ ਦੇ ਨਾਮ ਰਸ ਨੂੰ ਪ੍ਰਾਪਤ ਕੀਤਾ ਹੈ। ਹਰ ਕੇ ਸੰਤ, ਜਿਹੜੇ ਹਰੀ ਦੇ ਸੰਤ ਹਨ, ਉਹਨਾਂ ਨੇ ਮਿਲ ਕੇ ਰਾਮ ਦੇ ਨਾਮ ਨੂੰ ਜਪ ਕੇ ਨਾਮ ਦੇ ਰਸ ਨੂੰ ਗੁਰਮੁਖਾਂ ਨੇ ਪ੍ਰਾਪਤ ਕੀਤਾ ਹੈ। ਹਮ ਜਨ ਕੈ ਬਲ ਬੱਲੇ, ਇਸ ਕਰਕੇ ਜਿਹੜੇ ਜਨ ਗੁਰਮੁਖ ਨੇ ਨਾ ਭਗਤ, ਉਹਨਾਂ ਤੋਂ ਬਲਿਹਾਰ ਜਾਈਏ, ਬਲਿਹਾਰ ਜਾਈਏ, ਬਲ ਬੱਲੇ, ਬਲ ਬੱਲੇ ਤੋਂ ਭਾਵ ਹੈ ਬਲਿਹਾਰ ਜਾਣਾ, ਕੁਰਬਾਨ ਜਾਣਾ, ਸਦਕੇ ਜਾਣਾ। ਗੁਰੂ ਰਾਮਦਾਸ ਪਾਤਸ਼ਾਹ ਕਹਿ ਰਹੇ ਨੇ, ਕਹਿੰਦੇ ਜਿਨ੍ਹਾਂ ਨੇ ਨਾਮ ਜਪਿਆ ਭਾਈ, ਉਹਨਾਂ ਗੁਰਮੁਖਾਂ ਤੋਂ ਬਲਿਹਾਰ ਜਾਈਏ, ਕੁਰਬਾਨ ਜਾਣਾ ਕਰੀਏ। ਪੁਰਖੋਤਮ ਹਰ ਨਾਮ ਜਨ ਗਾਇਓ, ਜਿਨ੍ਹਾਂ ਨੇ ਪੁਰਖੋਤਮ ਉੱਤਮ ਪੁਰਸ਼, ਜੋ ਪਰਮਾਤਮਾ ਹੈ, ਪਰਮਾਤਮਾ ਸਭ ਤੋਂ ਉੱਤਮ ਹੈ, ਉਹਦੇ ਵਰਗਾ ਉੱਤਮ ਕੋਈ ਨਹੀਂ, ਸਭ ਤੋਂ ਸ੍ਰੇਸ਼ਟ ਹੈ, ਜਿਨ੍ਹਾਂ ਨੇ ਉਸ ਸ੍ਰੇਸ਼ਟ ਪਰਮਾਤਮਾ ਦੇ ਨਾਮ ਜਸ ਨੂੰ ਗਾਇਆ ਹੈ। ਸਭ ਦਲਦ ਦੁੱਖ ਦਲੇ, ਗੁਰਮੁਖੋ ਉਹਨਾਂ ਦੇ ਸਾਰੇ ਦਲਿੱਦਰ ਨਾਸ ਹੋ ਜਾਂਦੇ। ਕਈ ਵਾਰੀ ਦਲਿੱਦਰ ਪੈ ਜਾਂਦਾ ਨਾ, ਸਾਡਾ ਕੰਮ ਕਰਨ ਨੂੰ ਜੀ ਨਹੀਂ ਕਰਦਾ, ਘਰ ਵਿੱਚ ਅਤਿਅੰਤ ਗਰੀਬੀ ਆ ਜਾਂਦੀ ਹੈ, ਐਸਾ ਕਰਮ ਰੋਗ ਲੱਗ ਜਾਂਦਾ ਹੈ,
महाराज कहन लगे नाम जपण वालियां दे दलिद्र भी खत्म हो जांदे, कर्म रोग भी खत्म हो जांदे, ये जिहड़ा दलिद्र पिया होया जन्मां जन्मात्रां दा वह भी खत्म हो जांदा है। ऐसी नाम की महिमा है। जिवें सुदामे दा दलिद्र भन्निया सी भगवान कृष्ण दियां ने, छड संघासन हर जी आए दूरों देख डंडौत कर, बचन पढ़ते हैं ना आपां भाई गुरदास जीआं दा। सो इस तरह का वह परमात्मा है कि अपने आप भगतां दे दलिद्र नूं भन्न दिंदा है, नाश कर दिंदा, उन्हां नूं उदम बख्शिश कर दिंदा है। विच देही दोख असाद पंज धातु, कहन लगे गुरमुखो ये जिहड़ा साडा शरीर है ना, इहदे विच पंज धातु ने, पंज कहीए विकार ने शरीर दे अंदर, ते वो जिहड़े पंज विकार ने वो साडे कोलों साधे नहीं जांदे, रोके नहीं जांदे, कई वारी नहीं चाहुंदे तां वी गुस्सा आ जांदा, हंकार नहीं करना चाहते तो भी आ जाता है, विकार वाली बिरती करनी नहीं चाहते फिर भी विकार आ जाता है। ये जिहड़े पंज विकार ने साडे कोलों साधे नहीं जाते, लोभ नहीं करना चाहते, बथेरा अपने आप से आखीदा भी नहीं आ कम नहीं करना है, बदोबदी धक्के नाल ही लोभ आ जाता है, मोह तो भी बचण दा यतन करीदा है भी मोह नहीं करना है, मैं रोंदे रहीदा परिवार वल वेख के, पर जदों कोई मुसीबत पैंदी है सब तो पहला दौड़ पैंदा अगे लाके मोह भी आ जांदा है। ये जिहड़े पंज विकार ने ये बड़े असाद ने, साधे नहीं जांदे, बड़े बल वाले, विच दो विच देही दोख असाद पंच धातु, ये शरीर दे विच पंज विकार नहीं साधे जाण वाले ऐसे प्रबल हन। हर किए खिन परले, पर जिस वेले नाम जपिया ना साडे भावें वस नहीं है पर गुरु समर्थ है, गुरु पातशाह ने एक खिण दे विच ही पंजे वकार मार के परे कर दिते, परले तो भाव है अभाव कर दिते, खत्म ही कर दिते, कदे वकार दी हुण वासना आई नहीं है, साडे कोलों तो नहीं मारे गए, पर जिहड़ा असी नाम जपिया वो साडे ते गुरु ने कृपा कर दिती है कि पंज वकार मार के उन्होंने अभाव कर दिते हन। करके संत मन प्रीत लगाई, गुरमुखो जिहड़े हरी दे संत हन उन्हां दी संगत करके जदों संतां कोल बैठ के गुरु की उपमा सुनी ना, भी गुरु इन्ना समर्थ है पापियां दे पाप कट दिंदा, जन्मां जन्मात्रां नूं मुका दिंदा, फिर गुरु दे नाल ऐसी प्रीति बन जाती है। जो देखा सास कमले, कहन लगे जिवें चंद्रमा नू वेख के कमले कहीए जिहड़ियां कलियां खिड़ जांदियां ने, चंद्रमा नू वेख के कवियां जिहड़ियां ने रात नू एक फुल हुंदे ने, जिवें दुपहर वेले फुल कुछ ऐसे ने जिहड़े सूरज नू वेख के खिड़दे, कलियां जिहड़ियां ने चंद्रमा नू वेख के खिड़दियां। कहन लगे जिवें चंद्रमा नू वेख के कलियां खिड़ जांदियां, गुरमुख जिहड़े ने ओह गुरु दा ददारा करके उहनां दे मन खिड़ जांदे, मन प्रसन्नता दे विच आ जांदे, कुरबान जाई उस वेला सुहावी जित तुमरै द्वारै, ओह फिर इस तरह बेनती करदे गुरमुख, उहनां दे मन कलियां वांगू खिड़ जांदे हन, क्योंकि गुरु पातशाह दा ददारा उहनां वास्ते चंद्रमा दे वांग है, जिवें चंद्रमा नूं वेख के कलियां खिड़दियां, गुरु का सिख गुरु नू वेख के प्रसन्न हो जाता है। सुनवै कन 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 हर गर्जा, मन बिकसे मोर बिर मुरले, सतगुरु पातशाह कहन लगे जिवें कन हर बदल, कन कहीए गजदा है, जदों बदल गजदा है ना तो उस नू वेख के उनवै तो भाव हुंदा है, गुरमुखो झुक के फिर बदल मीह पाउंदे, जदों मीह पैंदा है फिर मोर मुरले, मोर ते मोरनियां फिर बड़ा उस वेले शोर शराबा पाउंदे, बड़े खुश हुंदे, बदल नूं वेख के मीह पैंदा वेख के मोर मुरले, मोर ते मोरनियां उस वेले बड़े प्रसन्न हुंदे, बड़े खुश हुंदे, उन्हां नूं बड़ा आनंद हुंदा है। इस तरह गुरमुखो सतगुरु पातशाह जिहड़े ने वह बदल दे वांगू ने, कण कहीए बहुता ते दूजे कण दा अर्थ है त्रुट के प्रसन्न हो के, जो सतगुरु जी उपदेश दा मीह पाउंदे न, जा सिखा तेरा भला होवे आ बचन कुमार, जो इस तरह मेहर दे घर विच आ के बख्शिश कर दे, कहन लगे उस वेले सिख ते सिखणियां महाराज दियां धीआं ते महाराज दे पुत्तर जिहड़े मोर ते मोरनियां वर्गे ने, उहनां नूं आनंद ही आनंद प्राप्त हुंदा है, गुरु पातशाह दा उपदेश सुण के, गुरु का उपदेश बीबिया वास्ते और सिंघां वास्ते भी है,
ਜਿਹਨੇ ਵੀ ਉਪਦੇਸ਼ ਸੁਣ ਕੇ ਕਮਾਇਆ ਉਹਦਾ ਹੀ ਭਲਾ ਹੋ ਜਾਂਦਾ ਹੈ। ਗੁਰੂ ਦਾ ਦਿਦਾਰਾ ਸਾਰਿਆਂ ਦੇ ਵਾਸਤੇ, ਬੀਬੀ ਵਾਸਤੇ ਔਰ ਸਿੰਘ ਵਾਸਤੇ ਜ਼ਰੂਰੀ ਹੈ। ਗੁਰੂ ਦਾ ਦਰਸ਼ਨ ਕਰਕੇ ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਇਸ ਤਰ੍ਹਾਂ ਜਿਵੇਂ ਬੱਦਲ ਨੂੰ ਵੇਖ ਕੇ ਮੋਰ ਅਤੇ ਮੋਰਨੀਆਂ ਖੁਸ਼ ਹੁੰਦੇ, ਗੁਰੂ ਨੂੰ ਵੇਖ ਕੇ ਗੁਰੂ ਦਾ ਸਿੱਖ ਅਤੇ ਸਿੱਖਣੀ ਖੁਸ਼ ਹੁੰਦੇ। ਸੋ ਐਸੀ ਦਾਤ ਮਿਲਦੀ ਹੈ। ਫਿਰ ਫਰਮਾਉਂਦੇ ਹਨ, ਉਨਵੇ ਕਨ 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 ਹਰ ਗਰਜੈ ਮਨ ਬਿਕਸੈ ਮੋਰ ਮੁਰਲੇ। ਗੁਰਮੁਖੋ, ਮੁਰਲੇ ਦਾ ਅਰਥ ਕੀਤਾ ਵਿਦਵਾਨਾਂ ਨੇ ਕਲਹਿਰੀ ਮੋਰ। ਮੋਰਾਂ ਦੇ ਵਿੱਚ ਵੀ ਵੱਖਰੀਆਂ ਵੱਖਰੀਆਂ ਜਿਹੜੀਆਂ ਪ੍ਰਜਾਤੀਆਂ ਹੁੰਦੀਆਂ ਨਾ, ਕਲਹਿਰੀ ਮੋਰ ਜਿਹਨੂੰ ਆਖਿਆ, ਉੱਤਮ ਸਭ ਤੋਂ ਉੱਤਮ ਕਲਹਿਰੀ ਮੋਰ ਨੂੰ ਗਿਣਿਆ ਹੈ, ਮੋਰਾਂ ਦੇ ਵਿੱਚੋਂ ਕਲਹਿਰੀ ਮੋਰ। ਮਹਾਰਾਜ ਕਹਿਣ ਲੱਗੇ, ਭਾਈ ਜਿਹੜੇ ਨਾਮ ਜਪਣ ਵਾਲੇ ਨੇ ਅਤੇ ਨਾਮ ਜਪ ਕੇ ਜਿਹੜੇ ਕਮਾਈ ਕਰਨ ਵਾਲੇ ਨੂੰ ਕਲਹਿਰੀ ਮੋਰ ਦੇ ਵਾਂਗ ਉੱਤਮ ਨੇ, ਸਭ ਤੋਂ ਸ੍ਰੇਸ਼ਟ ਨੇ ਜਿਨ੍ਹਾਂ ਨੇ ਐਸਾ ਨਾਮ ਜਪਿਆ ਹੈ। ਹਮਰੇ ਸਵਾਮੀ ਲੋਚ ਹਮਲਾਈ। ਸਤਿਗੁਰੂ ਪਾਤਸ਼ਾਹ ਮਹਾਰਾਜ ਸਾਹਿਬ ਜੀ, ਆਪ ਜੀ ਸਾਡੇ ਸਵਾਮੀ ਹੋ, ਸਤਿਗੁਰੂ ਸਾਡੇ ਮਾਲਕ ਨੇ। ਸਤਿਗੁਰਾਂ ਨੇ ਸਾਡੇ ਅੰਦਰ ਲੋਚ ਕਹੀਏ ਚਾਹਨਾ ਲਾ ਦਿੱਤੀ, ਇੱਛਾ ਲਾ ਦਿੱਤੀ ਨਾਮ ਜਪਣ ਦੀ। ਜਦੋਂ ਆਪਾਂ ਗੁਰੂ ਦੇ ਦਰ 'ਤੇ ਆਏ ਨਾ, ਸਤਿਗੁਰਾਂ ਨੇ ਆਖਿਆ, ਕਹਿਣ ਲੱਗੇ, ਗੁਰੂ ਕਿਹਾ ਸਿੱਖਾ ਨਾਮ ਜਪੇਗਾ ਭਲਾ ਹੋਵੇਗਾ। ਸੰਗਤ ਵਿੱਚ ਬੈਠੇ ਨਾਮ ਜਪਣ ਵਾਲਿਆਂ ਦੀਆਂ ਸਿਫਤਾਂ ਸੁਣੀਆਂ ਬੈਠ ਕੇ ਸੰਗਤ ਵਿੱਚ, ਫਿਰ ਸਾਡੇ ਮਨ ਵਿੱਚ ਵੀ ਇੱਛਾ ਲੱਗ ਗਈ, ਕਿਉਂ ਨਾ ਹੋਵੇ ਮੈਂ ਵੀ ਨਾਮ ਜਪਾਂ। ਮਹਾਰਾਜ ਜੀਆਂ ਦਾ ਬਚਨ ਹੈ, ਇਹ ਬਿੱਦ ਸੁਣ ਕੇ ਜੱਟ ਰੋ ਉੱਠ ਭਗਤੀ ਲਾਗਾ, ਮਿਲੇ ਪ੍ਰਤੱਖ ਗੁਸਈਆਂ ਧੰਨਾ। ਭਗਤ ਧੰਨਾ ਜੀ ਨੇ ਵੇਖਿਆ ਨਾ ਵੀ ਕਬੀਰ ਸਾਹਿਬ ਨੇ ਨਾਮ ਜਪਿਆ, ਨਾਮਦੇਵ ਜੀ ਨੇ ਨਾਮ ਜਪਿਆ, ਰਵਿਦਾਸ ਜੀਆਂ ਨੇ ਨਾਮ ਜਪਿਆ, ਉਹਨਾਂ ਦੀ ਕੈਸੀ ਉਪਮਾ ਹੋ ਰਹੀ ਹੈ, ਕੈਸੀ ਵਡਿਆਈ ਹੋ ਰਹੀ ਹੈ। ਕਹਿਣ ਲੱਗੇ, ਇਸ ਤਰ੍ਹਾਂ ਸੁਣ ਕੇ ਭਗਤ ਧੰਨਾ ਜੀ ਵੀ ਲੱਗ ਪਏ ਨਾਮ ਜਪਣ ਵਾਸਤੇ, ਅਤੇ ਉਹਨਾਂ ਦੀ ਵੀ ਵਡਿਆਈ ਹੋ ਰਹੀ ਹੈ। ਇਸ ਤਰ੍ਹਾਂ ਜਿਹੜੇ ਗੁਰੂ ਕੇ ਸਿੱਖ ਨੇ, ਗੁਰੂ ਦੀ ਸੰਗਤ ਵਿੱਚ ਆ ਕੇ ਨਾਮ ਜਪਣ ਵਾਲਿਆਂ ਦੀ ਜਦੋਂ ਮਹਿਮਾ ਸੁਣਦੇ ਨੇ, ਫਿਰ ਉਹਨਾਂ ਦੇ ਅੰਦਰ ਵੀ ਲੋਚ ਕਹੀਏ ਇੱਛਾ ਪੈਦਾ ਹੁੰਦੀ ਹੈ ਕਿ ਅਸੀਂ ਵੀ ਨਾਮ ਜਪਣਾ ਕਰੀਏ। ਹਮ ਜੀਵੈ ਦੇਖ ਹਰ ਮਿਲੇ। ਜਿਸ ਵੇਲੇ ਫਿਰ ਗੁਰੂ ਦੀ ਸ਼ਰਨ ਵਿੱਚ ਆ ਗਏ, ਗੁਰੂ ਪਾਤਸ਼ਾਹ ਦਾ ਦਿਦਾਰਾ ਕੀਤਾ, ਅਤੇ ਉਸ ਵੇਲੇ ਸਤਿਗੁਰਾਂ ਨੇ ਕਿਰਪਾ ਇਹ ਕੀਤੀ ਹੈ ਕਿ ਸਾਨੂੰ ਪਰਮਾਤਮਾ ਮਿਲਿਆ ਹੈ, ਉਸ ਹਰੀ ਨੂੰ ਵੇਖ ਵੇਖ ਕੇ ਅਸੀਂ ਜਿਉਂਦੇ ਹਾਂ। ਨਾਨਕ ਹਰ ਅਮਲ ਹਰ ਲਾਏ। ਸਤਿਗੁਰੂ ਪਾਤਸ਼ਾਹ ਕਹਿਣ ਲੱਗੇ, ਜਿਨ੍ਹਾਂ ਲੋਕਾਂ ਨੂੰ ਸਤਿਗੁਰਾਂ ਨੇ ਨਾਮ ਰੂਪੀ ਅਮਲ ਲਗਾਇਆ ਹੈ, ਅਮਲੀ ਨੂੰ ਅਮਲ ਲਾਉਣਾ ਬੜਾ ਸੌਖਾ ਹੈ, ਨਸ਼ਾ ਲਾਉਣਾ ਬੜਾ ਸੌਖਾ ਹੈ, ਨਸ਼ੇ ਵਿੱਚੋਂ ਨਿਕਲਣਾ ਬੜਾ ਔਖਾ ਹੈ। ਜ਼ਿੰਦਗੀ ਨਿਕਲ ਜਾਂਦੀ ਹੈ, ਸਰੀਰ ਵਿੱਚੋਂ ਨਸ਼ਾ ਨਹੀਂ ਨਿਕਲਦਾ ਹੈ, ਐਸਾ ਮਾਰੂ ਹੋਇਆ ਕਰਦਾ। ਅਤੇ ਅਮਲ ਖਾਣ ਵਾਲੇ ਨੂੰ ਅਮਲੀ ਕਿਹਾ ਜਾਂਦਾ ਹੈ। ਮਹਾਰਾਜ ਕਹਿਣ ਲੱਗੇ, ਬਚਨ ਇਹ ਹੈ ਗੁਰਮੁਖੋ, ਜਿਨ੍ਹਾਂ ਨੂੰ ਨਾਮ ਰੂਪੀ ਨਸ਼ਾ ਲੱਗਾ ਹੈ, ਨਾਮ ਰੂਪੀ ਨਸ਼ਾ, ਨਾਮ ਖੁਮਾਰੀ ਨਾਨਕਾ ਚੜ੍ਹੀ ਰਹੇ ਦਿਨ ਰਾਤ, ਜਿਨ੍ਹਾਂ ਨੂੰ ਨਾਮ ਦੀ ਖੁਮਾਰੀ ਚੜ੍ਹੀ, ਨਾਮ ਦਾ ਨਸ਼ਾ, ਇਹ ਫਿਰ ਨਾਮ ਦਾ ਨਸ਼ਾ ਵੀ ਨਹੀਂ ਛੁੱਟਦਾ, ਜਿਵੇਂ ਦੁਨਿਆਵੀ ਨਸ਼ੇ ਨਹੀਂ ਨਾ ਛੁੱਟਦੇ, ਭਾਵੇਂ ਤੁਸੀਂ ਪਿੰਜਰੇ ਵਿੱਚ ਬੰਨ ਲਓ, ਉਹ ਰੌਲਾ ਪਾਈ ਜਾਵੇਗਾ, ਮੈਨੂੰ ਛੱਡ ਦਿਓ ਮੈਨੂੰ ਛੱਡ ਦਿਓ। ਜਿਨ੍ਹਾਂ ਨੂੰ ਨਾਮ ਦਾ ਨਸ਼ਾ ਲੱਗਾ, ਉਹ ਨਾਮ ਜਪਣਾ ਨਹੀਂ ਛੱਡ ਸਕਦੇ, ਭਾਵੇਂ ਉਹਨਾਂ ਨੂੰ ਕਿੰਨਾ ਹੀ ਬੰਨ ਕੇ ਰੱਖ ਲਵੋ, ਰੋਕ ਕੇ ਰੱਖ ਲਓ, ਨਹੀਂ ਰੋਕਿਆ ਨਹੀਂ ਜਾ ਸਕਦਾ ਹੈ। ਐਸੇ ਉਹ ਗੁਰਮੁਖ ਨਾਮ ਦੇ ਨਸ਼ੇ ਵਿੱਚ ਲੱਗੇ ਹੋਏ ਹਨ। ਹਰ ਮੇਲੋ ਆਨੰਦ ਭਲੇ। ਸਤਿਗੁਰੂ ਮੇਲੋ ਸਾਨੂੰ ਐਸੇ ਗੁਰਮੁਖਾਂ ਦੇ ਨਾਲ ਜਿਨ੍ਹਾਂ ਨੂੰ ਨਾਮ ਦਾ ਨਸ਼ਾ ਲੱਗਾ, ਤਾਂ ਕਿ ਸਾਡਾ ਵੀ ਭਲਾ ਹੋ ਜਾਵੇ, ਸਾਡੇ 'ਤੇ ਵੀ ਬਖਸ਼ਿਸ਼ ਹੋ ਜਾਣਾ ਕਰੇ। ਨਟ ਮਹੱਲਾ ਚੌਥਾ। ਨਟ ਰਾਗ ਦੇ ਅੰਦਰ ਚੌਥੇ ਪਾਤਸ਼ਾਹ ਗੁਰੂ ਰਾਮਦਾਸ ਮਹਾਰਾਜ ਫਰਮਾਉਂਦੇ ਹਨ, ਮੇਰੇ ਮਨ ਜਪ ਹਰ ਹਰ ਨਾਮ ਸਖੇ। ਸਤਿਗੁਰੂ ਪਾਤਸ਼ਾਹ ਕਹਿਣ ਲੱਗੇ ਆ, ਮੇਰਿਆ ਮਨਾ ਨਾਮ ਨੂੰ ਜਪ। ਨਾਮ ਨੂੰ ਕਿਉਂ ਜਪਣਾ ਹੈ? ਕਿਉਂਕਿ ਨਾਮ ਇੱਕ ਸਖਾ ਹੈ, ਸਖਾ ਕਹੀਏ ਮਿੱਤਰ, ਮਿੱਤਰ ਨੂੰ ਕਿਹਾ ਜਾਂਦਾ ਸਖਾ। ਦੁਨੀਆਂ ਵਿੱਚ ਤੁਹਾਡੇ ਮਿੱਤਰ ਤੁਹਾਨੂੰ ਛੱਡ ਦੇਣਗੇ, ਜਦੋਂ ਤੁਹਾਡੇ 'ਤੇ ਕੋਈ ਵਿਪਤਾ ਪਵੇਗੀ ਨਾ, ਸੁਖ ਮੈਂ ਆਣ ਬਹੁਤ ਮਿਲ ਬੈਠਤ, ਰਹਿਤ ਚਾਹੂੰ ਦਿਸ ਘੇਰੈ, ਬਿਪਤ ਪਰੀ ਸਭ ਹੀ ਸੰਗ ਛਾੜਤ। ਜਿਹੜੇ ਅੱਜ ਤੁਹਾਡੇ ਨਾਲ ਖੜ ਕੇ ਚਾਹ ਪਾਣੀ ਪੀਂਦੇ ਨਾ, ਅਤੇ ਤੁਹਾਨੂੰ ਬੜਾ ਹੌਸਲਾ ਦਿੰਦੇ ਵੀ ਫਿਕਰ ਨਾ ਕਰ ਮੈਂ ਤੇਰੇ ਨਾਲ, ਰੱਬ ਨਾ ਕਰੇ ਕਿਸੇ 'ਤੇ ਬਿਪਤਾ ਪਵੇ, ਬਿਪਤਾ ਪੈਣ ਵੇਲੇ ਇਹੋ ਜਿਹੇ ਪਹਿਲਾਂ ਦੌੜ ਜਾਂਦੇ ਉੱਥੋਂ, ਕੋਈ ਨਹੀਂ ਨਾਲ ਖੜਦਾ। ਪਰ ਇੱਕ ਨਾਮ ਐਸਾ ਹੈ, ਤੂੰ ਕੈਸੀ ਵੀ ਬਿਪਤਾ ਵਿੱਚ ਪੈ ਗਿਆ, ਨਾਮ ਤੈਨੂੰ ਛੱਡੇਗਾ ਨਹੀਂ। ਤਾਤੀ ਵਾਓ ਨਾ ਲੱਗਿਆ ਹੀ ਪਾਰ ਬ੍ਰਹਮ ਸਰਨਾ,
ਚੌਗਿਰਦ ਹਮਾਰੇ ਰਾਮਕਾਰ ਦੁੱਖ ਲੱਗੇ ਨਾ ਪਾਏ। ਦੁਨੀਆ ਦੀਆਂ ਰਿਸ਼ਤੇਦਾਰੀਆਂ ਛੱਡ ਦੇਣਗੀਆਂ ਤੈਨੂੰ ਮੁਸੀਬਤ ਵਿੱਚ, ਪਰਮਾਤਮਾ ਦਾ ਨਾਮ ਤੇਰਾ ਸਾਥ ਨਹੀਂ ਛੱਡੇਗਾ, ਇੱਥੇ ਵੀ ਤੇਰੀ ਰੱਖਿਆ ਕਰੇਗਾ, ਪਰਲੋਕ ਦੇ ਵਿੱਚ ਵੀ ਰੱਖਿਆ ਹੋਵੇਗੀ। ਮਹਾਰਾਜ ਜੀਆਂ ਦਾ ਬਚਨ ਆਪਾਂ ਸੁਖਮਨੀ ਸਾਹਿਬ ਦੇ ਅੰਦਰ ਪੜ੍ਹਦੇ ਹਾਂ, ਜਹਿ ਮਹਾਂ ਭਿਆਨ ਦੂਤ ਜਮ ਦਲੈ ਤਹਿ ਕੇਵਲ ਨਾਮ ਸੰਗ ਤੇਰਾ ਚੱਲੈ, ਜੈ ਮੁਸ਼ਕਲ ਹੋਵੇ ਅਤ ਭਾਰੀ ਹਰ ਕੋ ਨਾਮ ਖਿਨ ਮਾਹੇ ਉਦਾਰੀ। ਐਸਾ ਪਰਮਾਤਮਾ ਦਾ ਨਾਮ ਹੈ, ਮੇਰੇ ਮਨ ਜਪ ਹਰ ਹਰ ਨਾਮ ਸਕੇ, ਮਨਾ ਉਹ ਨਾਮ ਜਪ ਜਿਹੜਾ ਨਾਮ ਤੇਰਾ ਸਖਾ ਕਹੀਏ ਮਿੱਤਰ ਹੈ, ਲੋਕ ਦੇ ਵਿੱਚ ਵੀ ਰੱਖਿਆ ਕਰਦਾ, ਪਰਲੋਕ ਦੇ ਵਿੱਚ ਵੀ ਰੱਖਿਆ ਹੁੰਦੀ ਹੈ। ਗੁਰ ਪ੍ਰਸਾਦੀ ਹਰ ਨਾਮ ਧਿਆਇਓ, ਮੇਰੇ ਮਨ ਜਪ ਹਰ ਹਰ ਨਾਮ ਸਖੇ। ਦੂਜਾ ਅਰਥ ਇਹ ਕੀਤਾ ਵਿਦਵਾਨਾਂ ਨੇ ਕਿ ਜਿਹੜੇ ਸਖੇ ਮਿੱਤਰ ਨੇ ਸੰਤ ਜਨ, ਸੰਤਾਂ ਨੂੰ ਆਪਣਾ ਮਿੱਤਰ ਬਣਾ, ਚੰਗੇ ਬੰਦੇ ਨੂੰ ਮਿੱਤਰ ਬਣਾਵੇਂਗਾ ਨਾ ਚੰਗਾ ਗੁਣ ਮਿਲੇਗਾ, ਚੋਰ ਦੀ ਸੰਗਤ ਵਿੱਚ ਬੈਠੇਗਾ ਅਤੇ ਚੋਰੀ ਦਾ ਹੀ ਔਗਣ ਮਿਲਣਾ ਹੈ, ਨਾਮ ਜਪਣ ਵਾਲੇ ਦੀ ਸੰਗਤ ਵਿੱਚ ਬੈਠੇਗਾ ਅਤੇ ਨਾਮ ਜਪਣ ਦਾ ਉੱਥੋਂ ਸੰਗ ਤੈਨੂੰ ਪ੍ਰਾਪਤ ਹੋਵੇਗਾ, ਸਿੱਖਿਆ ਪ੍ਰਾਪਤ ਹੋਵੇਗੀ। ਅੱਛਾ, ਕਹਿਣ ਲੱਗੇ ਜਿਹੜੇ ਸਖੇ ਮਿੱਤਰ ਨੇ ਨਾ ਸੰਤ ਜਨ, ਉਹਨਾਂ ਦੀ ਸੰਗਤ ਵਿੱਚ ਬੈਠ ਕੇ ਨਾਮ ਜਪੇਗਾ, ਤੇਰਾ ਭਲਾ ਹੋ ਜਾਣਾ ਹੈ। ਗੁਰ ਪ੍ਰਸਾਦੀ ਹਰ ਨਾਮ ਧਿਆਇਓ, ਗੁਰੂ ਕਿਰਪਾ ਨਾਲ ਜਿਨ੍ਹਾਂ ਨੇ ਪਰਮੇਸ਼ਰ ਦੇ ਨਾਮ ਨੂੰ ਜਪਿਆ ਹੈ। ਹਮ ਸਤਿਗੁਰ ਚਰਨ ਪਖੇ, ਐਸੇ ਗੁਰਮੁਖਾਂ ਦੇ ਜਿਹੜੇ ਚਰਨ ਹਨ ਉਹ ਪਖੇ ਕਹੀਏ ਅਸੀਂ ਵੇਖੇ ਹਨ, ਜਿਨ੍ਹਾਂ ਨੇ ਗੁਰੂ ਕਿਰਪਾ ਨਾਲ ਨਾਮ ਜਪਿਆ। ਪਖੇ ਤੋਂ ਭਾਵ ਹੈ ਵੇਖਣਾ, ਸੇਵਾ ਕਰਕੇ ਨਾਮ ਜਪ ਕੇ ਗੁਰੂ ਦੇ ਚਰਨਾਂ ਦਾ ਦਰਸ਼ਨ ਹੋ ਜਾਂਦਾ ਹੈ, ਗੁਰੂ ਦੇ ਚਰਨ ਦਿਸ ਪੈਂਦੇ, ਫਿਰ ਫਰਮਾਉਂਦੇ ਹਨ ਗੁਰ ਪ੍ਰਸਾਦੀ ਹਰ ਨਾਮ ਧਿਆਇਓ ਹਮ ਸਤਿਗੁਰ ਚਰਨ ਪਖੇ। ਕਹਿਣ ਲੱਗੇ ਜਿਨ੍ਹਾਂ ਨੇ ਨਾਮ ਧਿਆਇਆ ਹੈ ਗੁਰੂ ਦੇ ਚਰਨਾਂ ਨਾਲ ਜੁੜ ਕੇ, ਗੁਰੂ ਪਾਤਸ਼ਾਹ ਨੇ ਉਸ ਸਿੱਖ ਦਾ ਪੱਖੇ ਕਹੀਏ ਪੱਖ ਕੀਤਾ ਹੈ, ਉਹਦੇ ਨਾਲ ਹੀ ਖੜ ਗਿਆ ਮਹਾਰਾਜ। ਜਾਂ ਤੂੰ ਮੇਰੇ ਵੱਲ ਹੈ ਤਾਂ ਕਿਆ, ਵੱਲ ਤੋਂ ਭਾਵ ਹੁੰਦਾ ਪੱਖ ਕਰਨਾ, ਨਾਲ ਖੜ ਜਾ। ਹੁਣ ਜਿਹਦੇ ਨਾਲ ਗੁਰੂ ਖੜ ਜਾਵੇ ਉਹਦਾ ਕੌਣ ਕੋਈ ਵਾਲ ਵਿੰਗਾ ਕਰ ਸਕਦਾ। ਸੋ ਪੱਖੇ ਦਾ ਦੂਜਾ ਅਰਥ ਕੀਤਾ ਵਿਦਵਾਨਾਂ ਨੇ, ਜਿਹਦਾ ਗੁਰੂ ਪੱਖ ਕਰੇ ਭਾਈ ਉਹਦਾ ਵੀ ਭਲਾ ਹੋ ਜਾਂਦਾ ਹੈ, ਉਹਦਾ ਵਾਲ ਨਹੀਂ ਵਿੰਗਾ ਹੁੰਦਾ। ਜਾਂ ਆਪਾਂ ਇਸ ਤਰ੍ਹਾਂ ਕਹਿ ਸਕਦੇ ਹਾਂ, ਪੱਖੇ ਤੋਂ ਭਾਵ ਹੁੰਦਾ ਧੋਣਾ, ਜਿਨ੍ਹਾਂ ਨੇ ਗੁਰੂ ਦੇ ਚਰਨ ਧੋਤੇ ਨੇ ਚਰਨ ਧੋਣ ਵਾਲਿਆਂ ਦਾ ਵੀ ਭਲਾ ਹੋ ਗਿਆ ਹੈ। ਅਤੇ ਪੱਖੇ ਦਾ ਚੌਥਾ ਅਰਥ ਵਿਦਵਾਨਾਂ ਨੇ ਇਹ ਕੀਤਾ, ਜਿਨ੍ਹਾਂ ਨੇ ਗੁਰੂ ਦੇ ਚਰਨਾਂ ਦੇ ਉੱਪਰ ਪੱਖਾ ਕੀਤਾ ਹੈ, ਹੱਥ ਵਿੱਚ ਪੱਖਾ ਫੜ ਕੇ ਪੱਖੇ ਦੀ ਝੱਲ ਮਾਰੀ ਹੈ, ਗਰਮੀ ਦਾ ਸਮਾਂ ਹੈ, ਜਿਹੜੇ ਇਸ ਤਰ੍ਹਾਂ ਗੁਰੂ ਨੂੰ ਪੱਖਾ ਕਰਦੇ ਉਹਨਾਂ ਦਾ ਵੀ ਭਲਾ ਹੋ ਜਾਂਦਾ ਹੈ। ਭਾਵੇਂ ਗੁਰਮੁਖੋ ਅੱਜ ਦੇ ਸਮੇਂ ਵਿੱਚ ਲੋਕ ਤਰਕਾਂ ਕੁਤਰਕਾਂ ਬੜੀਆਂ ਕਰਦੇ, ਗੁਰੂ ਨੂੰ ਪੱਖੇ ਦੀ ਕੀ ਲੋੜ ਹੈ, ਗੁਰੂ ਨੂੰ ਹਵਾ ਦੀ ਕੀ ਲੋੜ ਹੈ, ਇਹ ਲੋੜਾਂ ਹੋਣੀਆਂ ਹੀ ਨਹੀਂ ਚਾਹੀਦੀਆਂ। ਗੁਰੂ ਨੂੰ ਇੱਕ ਕਿਤਾਬ ਸਮਝ ਲਿਆ ਸੰਸਾਰ ਦੇ ਲੋਕਾਂ ਨੇ, ਵੀ ਜਿਵੇਂ ਕਿਤਾਬਾਂ ਪਈਆਂ ਕਿਸੇ ਦੁਕਾਨ 'ਚ ਉੱਥੇ ਕੋਈ ਲੋੜ ਨਹੀਂ ਹੈ। ਪਰ ਗੁਰੂ ਪਾਤਸ਼ਾਹ ਜਿਹੜੇ ਨੇ ਜਾਗਤ ਜੋਤ ਜਪੈ ਨਿਸਬਾਸਰ, ਗੁਰੂ ਪਾਤਸ਼ਾਹ ਜਾਗਤ ਜੋਤ ਨੇ, ਪ੍ਰਗਟ ਗੁਰਾਂ ਕੀ ਦੇ ਬਚਨ ਆਉਂਦੇ ਨੇ ਵੀ ਗੁਰੂ ਪਾਤਸ਼ਾਹ ਪ੍ਰਗਟ ਗੁਰੂ ਪਾਤਸ਼ਾਹ ਦਾ ਸਰੀਰ ਨੇ, ਨਾਮ ਜਪਣ ਵਾਲਿਆਂ ਨੂੰ ਦਰਸ਼ਨ ਹੁੰਦੇ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਦਸਾਂ ਗੁਰੂਆਂ ਦੇ, ਅਤੇ ਫਿਰ ਐਸੇ ਗੁਰੂ ਨੂੰ ਪੱਖਾ ਫੇਰਨ ਦੀ ਸੇਵਾ ਕਰਨੀ ਉਹਦਾ ਬੜਾ ਵੱਡਾ ਮਹਾਤਮ ਹੈ, ਗੁਰੂ ਦੇ ਉੱਪਰ ਪੱਖਾ ਕਰਨਾ, ਪੱਖੇ ਦੀ ਸੇਵਾ ਕਰਨੀ, ਇਹ ਗੁਰਬਾਣੀ ਦਾ ਮਹਾਂਵਾਕ ਹੈ। ਅੱਜ ਕੱਲ੍ਹ ਦੇ ਕੁਤਰਕੀ ਲੋਕ ਜਿਹੜੇ ਨੇ ਸ਼ੈਤਾਨ ਬੁੱਧੀ ਵਾਲੇ, ਉਹ ਹੋਰ ਤਰ੍ਹਾਂ ਦੀਆਂ ਦਲੀਲਾਂ ਅਪੀਲਾਂ ਦੇ ਕੇ ਇਹ ਸਾਬਤ ਕਰਨਾ ਚਾਹੁੰਦੇ ਵੀ ਗੁਰੂ ਗ੍ਰੰਥ ਸਾਹਿਬ ਇੱਕ ਕਿਤਾਬ ਹੀ ਹੈ, ਇਹਨਾਂ ਨੂੰ ਪੱਖੇ ਦੀ, ਏਸੀ ਦੀ, ਹੀਟਰ ਦੀ ਲੋੜ ਕੋਈ ਨਹੀਂ, ਰਜਾਈ ਬਿਸਤਰੇ ਦੀ ਲੋੜ ਕੋਈ ਨਹੀਂ। ਅੱਜ ਕਹਿੰਦੇ ਵੀ ਤੁਸੀਂ ਰਜਾਈ ਕਿਉਂ ਪਾਉਂਦੇ ਹੋ ਸਿਆਲ ਦੇ ਵਿੱਚ, ਕੱਲ੍ਹ ਨੂੰ ਕਹਿਣਗੇ ਵੀ ਪਣਗੇ 'ਤੇ ਕਿਉਂ ਬਿਰਾਜਮਾਨ ਕਰਦੇ ਹੋ, ਇਹਨਾਂ ਵਾਸਤੇ ਵੱਖਰਾ ਕਮਰਾ ਕਿਉਂ ਬਣਾਉਂਦੇ ਹੋ, ਬਾਹਰ ਜਾ ਕੇ ਸੜਕ 'ਤੇ ਹੀ ਰੱਖਦੇ ਹੋ। ਕੁਝ ਤਾਂ ਕਰਨ ਵਾਲੇ ਇਸ ਤਰ੍ਹਾਂ ਅੱਗੇ ਅੱਗੇ ਉਹਨੂੰ ਵੱਧਦੇ ਜਾਣਗੇ, ਪਰ ਗੁਰੂ ਪਾਤਸ਼ਾਹ ਸਾਡੇ ਸਤਿਕਾਰਯੋਗ ਆਪਾਂ ਸਤਿਕਾਰ ਕਰਨਾ ਹੈ। ਬਚਨ ਇਹ ਹੈ, ਮਹਾਰਾਜ ਕਹਿਣ ਲੱਗੇ ਜਿਨ੍ਹਾਂ ਨੇ ਗੁਰੂ ਦੇ ਚਰਨਾਂ 'ਤੇ ਪੱਖਾ ਵੀ ਕਰ ਲਿਆ ਨਾ, ਆ ਕੇ ਪੱਖੇ ਦੀ ਝੱਲ ਵੀ ਮਾਰ ਲਈ ਆ ਕੇ, ਉਹਨਾਂ ਦਾ ਵੀ ਗੁਰੂ ਨੇ ਭਲਾ ਕਰ ਦੇਣਾ ਹੈ। ਜਿਸ ਨੇ ਗੁਰੂ ਦੇ ਸਰੂਪ ਦੇ ਉੱਪਰ ਆ ਕੇ ਚੌਰ ਦੀ ਸੇਵਾ ਕਰ ਲਈ, ਕੱਲ੍ਹ ਵੀ ਆਪਾਂ ਇਹ ਬਚਨ ਸਰਵਣ ਕੀਤਾ ਸੀ, ਭਾਵੇਂ 2 ਮਿੰਟ ਵਾਸਤੇ ਹੀ ਚੌਰ ਕੀਤਾ, ਐਸੇ ਚੌਰ ਦੀ ਸੇਵਾ ਕਰਨ ਵਾਲੇ, ਪੱਖੇ ਦੀ ਸੇਵਾ ਕਰਨ ਵਾਲੇ ਗੁਰੂ ਪਾਤਸ਼ਾਹ ਉਹਨਾਂ ਦਾ ਵੀ ਭਲਾ ਕਰ ਦਿੰਦੇ। ਗੁਰਮੁਖੋ ਆਪਾਂ ਗੁਰੂ ਦੇ ਦਰ 'ਤੇ ਆ ਕੇ ਸ਼ਰਧਾ ਲੈ ਕੇ ਜਾਣੀ ਹੈ, ਪ੍ਰੇਮ 'ਤੇ ਭਰੋਸਾ ਲੈ ਕੇ ਜਾਣਾ, ਨਾ ਕਿ ਨਿਸ਼ਰਦ ਹੋ ਕੇ ਬਣ ਜਾਈਏ, ਕੁਤਰਕਾਂ ਲੈ ਕੇ ਨਹੀਂ ਜਾਣਾ, ਭਾਵਨਾ ਲੈ ਕੇ ਜਾਣੀ ਗੁਰੂ ਦੇ ਦਰ ਤੋਂ,
क्योंकि भावना वाले नूं परमात्मा मिलना है, खाली नूं नहीं मिलना है। तर्कां कुतर्कां वाले नूं कित्थे रब मिलता है। इस करके जिन्हां ने गुरु के चरणों के पक्खा कर लिया है, जिन्हां ने गुरु के उपर चौर की सेवा कर ली है, महाराज उन्हां दा ऐसा पक्ख कर दे, नाल नारायण मेरे जमदूत ना आवे, पक्खा फेरन वाले दे नेड़े भी जम नहीं आवेगा, चौर करन वाले दे नेड़े भी जम नहीं आउण देवेगा। ऐसी गुरु की सेवा है, गुर की सेवा जिन्हां ने की है, गुर सेवा तपा सिर ताप सार, ऐसी श्रेष्ठ सेवा है। उत्तम जगन्नाथ जगदीशर, गुरमुखो परमात्मा का नाम है जगन्नाथ, जगत का मालिक, जगदीशर कहिए जिहड़ा सारिया का स्वामी है। हम पापी शरण रखे, महाराज असी पापी हाँ, ते तुहाडी शरण विच आके पै गए, सानू रख लैणा करो। तू वड पुरख दीन दुख भंजन, सतगुरु पातशाह आप जी वड्डे हो, ते दीना गरीबा साडे वर्गियां दे दुखां नू भंजन वाले हो। हर दियो नाम मुखे, सानू अपना बख्शिश करके नाम दिओ, ता कि असी अपने मुखे मूंह दे विचों आप जी दा नाम जप के साडा भला होना करे। हर गुण ऊच नीच हम गाए, गुरमुखो जिहड़ा गुरु पातशाह ऐसी कृपा करदा है, ऊच उच्चे ते नीच नीवे भी ओहदे गुणां नूं गाउंदे हन। गुर सतगुर संग सखे, जिन्हां ने गुर कहीए पूजनी एक गुरु दे चरणां नाल जुड़ के नाम लै के परमेश्वर दे नाम नूं जपिया है, ਉਹ ਭਾਵੇਂ ਉੱਚੇ ਨੇ ਅਤੇ ਭਾਵੇਂ ਨੀਚੇ ਨੀਵੇਂ ਨੇ, ਉਹਨਾਂ ਦਾ ਭਲਾ ਹੋ ਗਿਆ। ਜਾਂ ਆਪਾਂ ਇਸ ਤਰ੍ਹਾਂ ਕਹਿ ਲਈਏ, ਜਿਨ੍ਹਾਂ ਨੀਚਿਆਂ ਨੇ ਨਾਮ ਜਪਿਆ ਉਹ ਨਾਮ ਜਪ ਕੇ ਊਚ ਉੱਚੇ ਹੋ ਗਿਆ। ਜਿਸ ਨੀਚ ਕੋ ਕੋਈ ਨਾ ਜਾਣੈ, ਨਾਮ ਜਪ ਤੋਂ ਚੌਹੂ ਕੁੰਟ ਮਾਨੈ, ਨੀਵੇਂ ਨਾਮ ਜਪਣ ਵਾਲੇ ਸਭ ਤੋਂ ਉੱਚੇ ਹੋ ਜਾਂਦੇ ਹਨ। ਜਿਉਂ ਚੰਦਨ ਸੰਗ ਬਸੇ ਨਿੰਮ ਬਿਰਖਾ, ਕਹਿਣ ਲੱਗੇ ਚੰਦਨ ਤੇ ਨਿੰਮ ਜਦੋਂ ਇਕੱਠੇ ਇੱਕ ਜਗ੍ਹਾ ਦੇ ਉੱਪਰ ਰਹਿੰਦੇ ਹਨ। ਗੁਣ ਚੰਦਨ ਕੇ ਬਸਖੇ, ਕਹਿਣ ਲੱਗੇ ਨਿੰਮ ਭਾਵੇਂ ਕੌੜੀ ਹੈ, ਔਗਣ ਹੈ ਨਿੰਮ ਦੇ ਵਿੱਚ, ਪਰ ਜਿਹੜਾ ਨਿੰਮ ਦਾ ਬੂਟਾ ਚੰਦਨ ਦੇ ਕੋਲ ਹੈ, ਚੰਦਨ ਆਪਣੇ ਗੁਣ ਉਹਨੂੰ ਬਖਸ਼ ਦਿੰਦਾ ਹੈ, ਉਹਦੇ ਵਿੱਚੋਂ ਨਿੰਮ ਦੇ ਵਿੱਚੋਂ ਵੀ ਚੰਦਨ ਦੀ ਸੁਗੰਧੀ ਆਉਣ ਲੱਗ ਪੈਂਦੀ ਹੈ, ਅਤੇ ਇਸ ਦੇ ਨਾਲ ਚੰਦਨ ਆਪਣੀ ਸੀਤਲਤਾਈ ਵੀ ਨਿੰਮ ਨੂੰ ਬਖਸ਼ਿਸ਼ ਕਰ ਦਿੰਦਾ ਹੈ, ਠੰਡੀ ਕਰ ਦਿੰਦਾ ਹੈ। ਇਸੇ ਤਰ੍ਹਾਂ ਗੁਰਮੁਖੋ, ਜਿਨ੍ਹਾਂ ਦਾ ਸੁਭਾਅ ਨਿੰਮ ਵਾਂਗੂ ਕੌੜਾ ਹੈ, ਆਪਾਂ ਨਿੰਮ ਅਤੇ ਚੰਦਨ ਤੋਂ ਕੀ ਲੈਣਾ, ਆਪਾਂ ਤਾਂ ਇੱਕ ਉਦਾਹਰਣ ਸਮਝਦੇ ਪਏ ਹਾਂ ਸਮਝਣ ਵਾਸਤੇ। ਜਿਨ੍ਹਾਂ ਦਾ ਸੁਭਾਅ ਨਿੰਮ ਵਾਂਗੂ ਕੌੜਾ ਹੈ, ਉਹ ਗੁਰੂ ਰੂਪੀ ਚੰਦਨ ਕੋਲ ਆ ਜਾਣਗੇ, ਉਹਨਾਂ ਦਾ ਸੁਭਾਅ ਮਿੱਠਾ ਹੋ ਜਾਏਗਾ। ਕਈ ਆਪਾਂ ਲੋਕ ਇਹੋ ਜਿਹੇ ਵੇਖਦੇ ਹਾਂ, ਹਰ ਵੇਲੇ ਕ੍ਰੋਧ ਹੀ ਚੜਿਆ ਰਹਿੰਦਾ, ਹਰ ਵੇਲੇ ਕੌੜਾ ਹੀ ਬੋਲਦੇ, ਫਿੱਕਾ ਹੀ ਭੈੜਾ ਹੀ ਬੋਲਦੇ, ਪਰ ਜੇ ਉਹੋ ਜਿਹਾ ਵਿਅਕਤੀ ਵੀ ਗੁਰੂ ਸ਼ਰਨ ਵਿੱਚ ਆ ਜਾਵੇ, ਗੁਰੂ ਦੇ ਦਰਬਾਰ ਵਿੱਚ ਸੰਗਤ ਕਰਨ ਦੇ ਨਾਲ ਕੌੜੇ ਸੁਭਾਅ ਵੀ ਮਿੱਠੇ ਹੋ ਜਾਂਦੇ। ਇਸੇ ਤਰ੍ਹਾਂ ਮਹਾਰਾਜ ਬਚਨ ਬਖਸ਼ਿਸ਼ ਕਰਦੇ, ਕਹਿਣ ਲੱਗੇ ਜਿਨ੍ਹਾਂ ਦਾ ਸੁਭਾਅ ਸੋ ਇਸ ਤਰ੍ਹਾਂ ਕਹਿ ਲਈਏ ਈਰਖਾ ਵਾਲਾ ਹੈ, ਈਰਖਾ ਵਾਲਿਆਂ ਦੇ ਸੁਭਾਅ ਵੀ ਜਿਹੜੇ ਨੇ ਪਰਉਪਕਾਰੀ ਬਣ ਜਾਂਦੇ, ਜਿਵੇਂ ਚੰਦਨ ਦੀ ਸੰਗਤ ਕਰਕੇ ਨਿੰਮ ਬਦਲ ਜਾਂਦੀ ਹੈ, ਗੁਰੂ ਦੀ ਸੰਗਤ ਕਰਕੇ ਐਸੇ ਨਿੰਮ ਵਰਗੇ ਕੌੜੇ ਵੀ ਬਦਲ ਜਾਂਦੇ ਹਨ। ਹਮਰੇ ਅਵਗਣ ਵਿਖਿਆ ਵਿਖੇ ਕੈ, ਮਹਾਰਾਜ ਸਾਡੇ ਵਿੱਚ ਔਗਣ ਬਹੁਤ ਨੇ, ਵਿਕਾਰਾਂ ਦੇ ਭਰੇ ਹੋਏ ਸਾਡੇ ਵਿੱਚ ਔਗਣ ਹਨ। ਬਹੁ ਬਾਰ ਬਾਰ ਨਿਮਕੇ, ਸਤਿਗੁਰੂ ਪਾਤਸ਼ਾਹ ਜੀ ਹਮਰੇ ਸਾਡੇ ਵਿਖੇ ਕਹੀਏ ਸਾਡੇ ਵਿੱਚ ਵਿਸ਼ਿਆਂ ਦੇ ਔਗਣ ਬਹੁਤ ਹਨ, ਵਾਰ ਵਾਰ ਨਿਮਖ ਨਿਮਖ ਕਾਲ ਵਿੱਚ ਅਸੀਂ ਵਿਸ਼ੇ ਵਿਕਾਰ ਤੇ ਔਗੁਣ ਕਮਾਏ ਹੋਏ ਹਨ। ਔਗਣਿਆਰੇ ਪਾਥਰ ਭਾਰੇ, ਅਸੀਂ ਔਗਣਾਂ ਵਾਲੇ ਪੱਥਰਾਂ ਦੇ ਵਾਂਗੂ ਭਾਰੀ ਹਾਂ, ਜਿਵੇਂ ਪੱਥਰ ਦਾ ਬੜਾ ਭਾਰ ਹੁੰਦਾ ਪਾਣੀ ਵਿੱਚ ਡੁੱਬੀ ਜਾਂਦਾ, ਮਹਾਰਾਜ ਔਗਣਾਂ ਕਰਕੇ ਸੰਸਾਰ ਦੇ ਵਿੱਚ ਡੁੱਬਦੇ ਪਏ ਹਾਂ, ਔਗਣ ਕਰ ਕਰਕੇ ਅਸੀਂ ਭਾਰੇ ਪੱਥਰ ਬਣ ਗਏ ਹਾਂ। ਤਾਰੇ ਸੰਗ ਜਨ ਖੇ, ਪਰ ਮਹਾਰਾਜ ਆਪਣੇ ਜਨਾਂ ਦੀ ਸੰਗਤ ਦੇ ਕੇ ਸਾਨੂੰ ਤਾਰ ਦੇਣਾ ਕਰੋ। ਜਿਨ ਕੋ ਤੁਮ ਹਰ ਰੱਖੋ ਸਵਾਮੀ, ਸਤਿਗੁਰੂ ਜਿਹਨੂੰ ਤੁਸੀਂ ਹੱਥ ਦੇ ਕੇ ਰੱਖ ਲੈਂਦੇ ਹੋ, ਸਭ ਤਿਨ ਕੇ ਪਾਪ ਕਿਰਖੇ, ਉਹਨਾਂ ਦੇ ਪਾਪ ਆਪ ਕਿਰਖੇ ਕਹੀਏ ਖਿੱਚ ਕੇ ਕੱਟ ਦਿੰਦੇ ਹੋ। ਜਿਵੇਂ ਜ਼ਮੀਨ ਦੇ ਵਿੱਚ ਨਦੀਨ ਉੱਗ ਪੈਂਦਾ ਨਾ, ਅਤੇ ਕਿਸਾਨ ਜਾਂਦਾ, ਉਹ ਵੇਖਦਾ ਵੀ ਆਹ ਫਸਲ ਹੈ ਇਹ ਮੈਂ ਰੱਖਣੀ ਹੈ, ਅਤੇ ਆਹ ਨਦੀਨ ਪੱਟਣਾ ਹੈ, ਨਦੀਨ ਨੂੰ ਖਿੱਚ ਕੇ ਪੱਟ ਦਿੰਦਾ ਹੈ। ਗੁਰੂ ਐਸਾ ਹੈ, ਸਾਡੇ ਸਰੀਰ ਦੇ ਵਿੱਚੋਂ ਔਗਣਾਂ ਨੂੰ ਖਿੱਚ ਕੇ ਪੱਟ ਦੇਵੇਗਾ, ਔਗਣ ਖਤਮ ਕਰ ਦਿੰਦਾ ਹੈ, ਐਸੀ ਬਖਸ਼ਿਸ਼ ਹੁੰਦੀ ਹੈ। ਨਾਨਕੇ ਦਿਆਲ ਪ੍ਰਭ ਸਵਾਮੀ, ਸਤਿਗੁਰੂ ਪਾਤਸ਼ਾਹ ਬੜੇ ਦਿਆਲੂ ਹੋ, ਤੁਮ ਦੁਸ਼ਟ ਤਾਰੇ ਹਨਖੇ, ਸਤਿਗੁਰੂ ਪਾਤਸ਼ਾਹ ਜਿੱਥੇ ਤੁਸੀਂ ਹਰਨਾਕਸ਼ ਵਰਗੇ ਤਾਰ ਦਿੱਤੇ,
ਜਦੋਂ ਭਗਤ ਪ੍ਰਹਿਲਾਦ ਦੇ ਕਹਿਣ ਦੇ ਉੱਪਰ ਹਰਨਾਕਸ਼ ਨੂੰ ਜੰਗ ਕਰਕੇ ਮਾਰਿਆ ਨਾ, ਅਤੇ ਭਗਤ ਪ੍ਰਹਿਲਾਦ ਜੀਆਂ ਨੇ ਚਰਨ ਫੜ ਲਿਆ ਭਗਵਾਨ ਜੀਆਂ ਦੇ, ਭਗਵਾਨ ਜੀ ਨੇ ਆਖਿਆ ਪ੍ਰਹਿਲਾਦ ਮੰਗ ਕੀ ਚਾਹੀਦਾ ਹੈ? ਕਹਿਣ ਲੱਗਾ ਜੀ ਬਸ ਮੁਕਤੀ ਦੀ ਦਾਤ ਦੇ ਦਿਓ। ਅਤੇ ਭਗਵਾਨ ਜੀਆਂ ਨੇ ਆਖਿਆ ਭਗਤਾ ਤੇਰੀ ਮੁਕਤੀ ਦੀ ਕੀ ਗੱਲ ਕਰਦਾ, ਮੈਂ ਤਾਂ ਤੇਰੀਆਂ 21 ਕੁੱਲਾਂ ਨੂੰ ਮੁਕਤ ਕਰ ਦਿੱਤਾ ਹੈ, ਨਾਨਕਿਆਂ ਦੀਆਂ ਦਾਤਕਿਆਂ ਦੀਆਂ ਸਹੁਰਿਆਂ ਦੀਆਂ ਸਭ ਤਰ ਗਈਆਂ, 21 ਕੁੱਲਾਂ ਦਾ ਭਲਾ ਕਰ ਦਿੱਤਾ। ਜਿਹੜਾ ਹਰਨਾਕਸ਼ ਹਮੇਸ਼ਾ ਰੱਬ ਦਾ ਵਿਰੋਧ ਕਰਦਾ ਸੀ, ਭਗਤ ਨੇ ਆਪਣੇ ਪਿਤਾ ਦਾ ਵੀ ਭਲਾ ਕਰਵਾ ਲਿਆ, ਮਹਾਰਾਜ ਮਾਫ਼ ਕਰ ਦਿਓ। ਕਹਿਣ ਲੱਗੇ ਤੇਰੀਆਂ 21 ਤਰ ਗਈਆਂ। ਮਹਾਰਾਜ ਜਿਵੇਂ ਆਪ 21 ਕੁੱਲਾਂ ਦਾ ਭਗਤਾਂ ਦਾ ਬਖਸ਼ਿਸ਼ ਕਰ ਦਿੰਦੇ ਹੋ, ਮੈਂ ਵੀ ਆਪ ਜੀ ਦੀ ਸ਼ਰਨ ਵਿੱਚ ਆਇਆ ਹਾਂ ਪਾਤਸ਼ਾਹ। ਮੈਂ ਵੀ ਹਰਨਾਕਸ਼ ਵਾਂਗੂ ਬੜਾ ਭੈੜਾ ਹੀ ਹਾਂ, ਹਰ ਵੇਲੇ ਤੁਹਾਡਾ ਵਿਰੋਧ ਕਰਦਾ ਹਾਂ, ਪਰ ਮਹਾਰਾਜ ਸਾਨੂੰ ਵੀ ਤਾਰ ਦਿਓ, ਸਾਡੇ 'ਤੇ ਭਲਾ ਕਰੋ। ਇਹ ਸਤਿਗੁਰਾਂ ਨੇ ਅੰਮ੍ਰਿਤ ਵੇਲੇ ਦਾ ਉਪਦੇਸ਼ ਬਖਸ਼ਿਆ ਹੈ, ਕੁੱਲਾ ਚੁੱਕਾਂ ਦੀ ਮੁਆਫ਼ੀ ਦਿਓ ਸੱਜਣ ਅਸੀਂ ਸੜੀਆਂ ਸਾਹਿਬ ਸਿਉ ਮੇਲੋ। ਜਿਨ ਕੋ ਤੁਮ ਹਰ ਰੱਖੋ ਸੁਆਮੀ, ਸਭ ਤਿਨਕੇ ਪਾਪ ਕਿਰਖੇ, ਜਾਂ ਨਾਨਕ ਕੇ ਦਿਆਲ ਪ੍ਰਭ ਸੁਆਮੀ, ਤੁਮ ਦੁਸ਼ਟ ਤਾਰੇ ਹਰਨਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।